ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਹੈਲੋ ਗਲੋਬਲ ਪੰਜਾਬ ਸ਼ੋਅ 'ਚ ਨੌਰਥ ਅਮਰੀਕਾ ਦੇ ਗਲੋਬਲ ਪੰਜਾਬ ਟੀਵੀ ਅਤੇ ਕੈਨੇਡਾ ਦੇ ਚੈਨਲ ਪੰਜਾਬੀ ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਅਕਾਲ ਤਖ਼ਤ ਅਤੇ ਹੋਰ ਜਥੇਦਾਰਾਂ ਦੀ, ਜਿਨ੍ਹਾਂ ਨੂੰ SGPC ਵੱਲੋਂ ਨਿਯੁਕਤ ਅਕਾਲ ਤਖ਼ਤ ਦੇ 5 ਪਿਆਰਿਆਂ ਨੇ ਤਲਬ ਕਰਨ ਦਾ ਫੈਸਲਾ ਲਿਆ ਸੀ। ਇਸ ਉੱਪਰ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਇਹ ਸਾਰਾ ਮਸਲਾ ਹੈ ਕਿ ਇਹ ਆਪਾਂ ਅੱਜ ਵਿਚਾਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਅੱਜ ਵੀ ਦੱਸ ਦੇਵਾਂ ਕਿ ਤੁਸੀਂ ਇਸ ਸ਼ੋਅ ਨੂੰ ਨੌਰਥ ਅਮਰੀਕਾ ਦੇ ਪੈਸਿਫਿਕ ਟਾਈਮ ਮੁਤਾਬਕ ਸ਼ਾਮੀ 5:30 ਅਤੇ ਈਸਟਰਨ ਟਾਈਮ ਮੁਤਾਬਕ ਸ਼ਾਮੀ 8:30 ਮੰਡੇ ਤੋਂ ਫਰਾਈਡੇ ਲਾਈਵ ਦੇਖ ਸਕਦੇ ਜੀ। ਇਸ ਸ਼ੋਅ ਦੇ ਕੁਝ ਰਿਪੀਟ ਸ਼ੋਅ ਵੀ ਹੁੰਦੇ ਨੇ ਜਦੋਂ ਤੁਸੀਂ ਸਾਰੇ ਪੁਰਾਣੀ ਰਿਕਾਰਡਿੰਗ ਸੁਣ ਸਕਦੇ ਜੇ। ਯੂਟਿਊਬ 'ਤੇ ਵੀ ਸਾਡੇ ਪੁਰਾਣੇ ਸ਼ੋਅ ਉਪਲਬਧ ਨੇ, ਤੁਸੀਂ ਉਹਨਾਂ ਨੂੰ ਉੱਥੇ ਜਾ ਕੇ ਦੇਖ ਸਕਦੇ ਜੇ। ਅੱਜ ਦੇ ਮਸਲੇ 'ਤੇ ਆਉਣ ਤੋਂ ਪਹਿਲਾਂ ਮੈਂ ਇੱਕ ਦੁੱਖਦਾਇਕ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਪੰਜਾਬੀ ਗਾਇਕ ਲਾਭ ਜੰਜੂਆ ਦੁਨੀਆ ਵਿੱਚ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦੀ ਉਮਰ 47 ਸਾਲ ਦੀ ਸੀ। ਮੁੰਬਈ ਦੇ ਵਿੱਚ ਆਪਣੇ ਘਰੋਂ ਉਹਨਾਂ ਦੀ ਲਾਸ਼ ਮਿਲੀ ਹੈ। ਤੁਹਾਡੇ 'ਚੋਂ ਬਹੁਤ ਸਾਰੇ ਜਿਹੜੇ ਪੰਜਾਬੀ ਗਾਇਕੀ ਦੇ ਸ਼ੌਕੀਨ ਨੇ, ਉਹਨਾਂ ਨੇ ਉਹਨਾਂ ਦੇ ਬਹੁਤ ਸਾਰੇ ਗਾਣੇ ਸੁਣੇ ਹੋਣੇ। ਕੁਈਨ ਫਿਲਮ ਦੇ ਵਿੱਚ ਲੰਡਨ ਥੁਮਕਦਾ ਜਿਹੜਾ ਗਾਣਾ ਸੀ ਬੜਾ ਮਸ਼ਹੂਰ ਹੋਇਆ ਸੀ। ਹੋਰ ਵੀ ਉਹਨਾਂ ਦੇ ਗਾਣੇ ਜਿਹੜੇ ਆ, ਮੁੰਡਿਆਂ ਤੋਂ ਬਚ ਕੇ, ਜੀ ਕਰਦਾ, ਚਾਂਸ ਪੇ ਡਾਂਸ, ਇੱਦਾਂ ਦੇ ਗਾਣੇ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਗਾਏ। ਬਹੁਤ ਟੈਲੈਂਟਡ ਲਾਭ ਜੰਜੂਆ ਸਨ। ਬਹੁਤ ਮਾੜੀ ਗੱਲ ਹੈ ਕਿ ਬੜੀ ਛੋਟੀ ਉਮਰ ਦੇ ਵਿੱਚ ਉਹ ਸਾਡੇ 'ਚੋਂ ਚਲੇ ਗਏ। ਹੁਣ ਆਪਾਂ ਆਉਂਦੇ ਹਾਂ ਅੱਜ ਦੇ ਮਸਲੇ 'ਤੇ। ਪਿਛਲੇ ਕੁਝ ਹਫ਼ਤਿਆਂ ਤੋਂ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੂੰ ਲੈ ਕੇ ਇੱਕ ਬੜਾ ਵੱਡਾ ਬਵਾਲ ਖੜ੍ਹਾ ਹੋਇਆ ਹੈ। ਡੇਰਾ ਮੁਖੀ ਉੱਤੇ ਇਲਜ਼ਾਮ ਹੈ ਕਿ ਉਸਨੇ ਗੁਰੂ ਗੋਬਿੰਦ ਸਿੰਘ ਸਾਹਿਬ ਵਾਂਗ ਸਵਾਂਗ ਰਚਿਆ ਸੀ। ਇਹ ਘਟਨਾ ਜਿਹੜੀ ਹੈ 2007 ਦੀ ਹੈ। ਇਸ ਮਸਲੇ 'ਤੇ ਅਕਾਲ ਤਖ਼ਤ ਦੇ ਉਸ ਵੇਲੇ ਦੇ ਜਥੇਦਾਰ ਨੇ ਸਿੱਖਾਂ ਨੂੰ ਹਦਾਇਤ ਦਿੱਤੀ ਸੀ ਕਿ ਉਹ ਡੇਰਾ ਮੁਖੀ ਨਾਲ ਕੋਈ ਸਾਂਝ ਨਾ ਰੱਖਣ। ਮਹੀਨਾ ਕੁ ਪਹਿਲਾਂ ਇੱਕ ਬੜੇ ਹੈਰਾਨੀਜਨਕ ਫੈਸਲੇ ਤਹਿਤ ਅਕਾਲ ਤਖ਼ਤ ਦੇ ਮੌਜੂਦਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਅਤੇ ਹੋਰ ਜਥੇਦਾਰਾਂ ਨੇ, ਹੋਰ ਤਖ਼ਤ ਦੇ ਜਥੇਦਾਰਾਂ ਨੇ ਇਸ ਮਸਲੇ 'ਤੇ ਉਸ ਨੂੰ ਮੁਆਫ਼ੀ ਦੇਣ ਦਾ ਐਲਾਨ ਕੀਤਾ ਸੀ। ਇਸ ਮਸਲੇ 'ਤੇ ਤਖ਼ਤ ਜਥੇਦਾਰਾਂ ਖਿਲਾਫ਼ ਕੌਮ ਵਿੱਚ ਭਾਰੀ ਰੋਸ ਨਜ਼ਰ ਆ ਰਿਹਾ ਸੀ। ਕੁਛ ਜਥੇਬੰਦੀਆਂ ਨੇ 10 ਨਵੰਬਰ ਨੂੰ ਸਰਬੱਤ ਖਾਲਸਾ ਵੀ ਸਦਨ ਦਾ ਫੈਸਲਾ ਲਿਆ ਸੀ। ਇਹ ਮੈਂ ਬੈਕਗਰਾਊਂਡ ਇਸ ਕਰਕੇ ਦੇ ਰਿਹਾ ਕਿ ਅੱਜ ਵਾਲਾ ਆਪਾਂ ਮਸਲਾ ਸਮਝ ਸਕੀਏ। ਕੌਮ ਦੇ ਗੁੱਸੇ ਨੂੰ ਵੇਖਦਿਆਂ ਤਖ਼ਤ ਦੇ ਜਥੇਦਾਰਾਂ ਨੇ ਡੇਰਾ ਮੁਖੀ ਨੂੰ ਦਿੱਤਾ ਮੁਆਫ਼ੀਨਾਮਾ ਵਾਪਸ ਲੈ ਲਿਆ ਸੀ। ਇਸ ਉੱਪਰ ਲੋਕ ਹੋਰ ਭੜਕ ਗਏ। ਉਹਨਾਂ ਨੂੰ ਲੱਗਾ ਕਿ ਤਖ਼ਤ ਦੇ ਜਥੇਦਾਰ ਸਿਆਸੀ ਲੀਡਰਾਂ ਦੇ ਆਖੇ 'ਚ ਆ ਕੇ ਅਕਾਲ ਤਖ਼ਤ ਸੰਸਥਾ ਇੰਸਟੀਟਿਊਸ਼ਨ ਦੀ ਮਰਿਆਦਾ ਨੂੰ ਟਾਲ ਆ ਰਹੇ ਨੇ। 3 ਕੁ ਦਿਨ ਪਹਿਲਾਂ ਅਚਾਨਕ SGPC ਵੱਲੋਂ ਨਿਯੁਕਤ ਅਕਾਲ ਤਖ਼ਤ ਦੇ 5 ਪਿਆਰਿਆਂ ਨੇ ਤਖ਼ਤ ਦੇ ਜਥੇਦਾਰਾਂ ਨੂੰ ਤਲਬ ਕਰਨ ਦਾ ਫੈਸਲਾ ਕਰ ਲਿਆ। ਇਹ ਮੌਜੂਦਾ ਇਤਿਹਾਸ 'ਚ ਮੈਂ ਨਹੀਂ ਸੁਣਿਆ ਕਿ ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋਇਆ ਹੋਵੇ। SGPC ਨੇ 5 ਪਿਆਰਿਆਂ ਨੂੰ ਇੱਕਦਮ ਬਰਖਾਸਤ ਕਰਤਾ, ਸਸਪੈਂਡ ਕਰਤਾ ਉਹਨਾਂ ਨੂੰ। ਇਸ ਨਾਲ ਲੋਕਾਂ ਦਾ ਗੁੱਸਾ ਜਿਹੜਾ ਵਾ ਉਹ ਹੋਰ ਵੱਧ ਗਿਆ। ਹੁਣ ਵੀਰਵਾਰ ਨੂੰ, ਯਾਨੀ ਇੱਥੇ ਸਾਡੇ ਕੱਲ੍ਹ ਸ਼ਾਮ ਨੂੰ SGPC ਦੀ ਐਗਜੈਕਟਿਵ ਦੀ ਮੀਟਿੰਗ ਸੀ, ਜਿੱਥੇ ਮੈਂ ਸੁਣਿਆ ਵੀ ਬਹੁਤੀ ਅਸਹਿਮਤੀ ਨਹੀਂ ਸੀ ਸਾਰੇ ਮੈਂਬਰਸ ਦੇ ਵਿੱਚ ਕਿ ਉਹਨਾਂ ਨੂੰ ਫਾਈਨਲੀ ਜਿਹੜੇ SGPC ਦੇ ਪ੍ਰਧਾਨ ਆ ਅਵਤਾਰ ਸਿੰਘ ਮੱਕੜ, ਉਹਨਾਂ ਨੂੰ ਇਸ ਉੱਪਰ 5 ਪਿਆਰਿਆਂ ਉੱਪਰ ਫਾਈਨਲ ਫੈਸਲਾ ਲੈਣ ਦੇ ਅਧਿਕਾਰ ਦਿੱਤੇ ਆ। ਹੁਣ ਅਹਿਮ ਮਸਲਾ ਇਹ ਹੈ ਕਿ ਕੀ 5 ਪਿਆਰੇ ਤਖ਼ਤ ਦੇ ਜਥੇਦਾਰਾਂ ਨੂੰ ਇਸ ਤਰ੍ਹਾਂ ਤਲਬ ਕਰ ਸਕਦੇ ਨੇ। SGPC ਅਤੇ ਕੁਝ ਹੋਰ ਲੋਕਾਂ ਦਾ, ਜਿਵੇਂ ਅਕਾਲੀ ਦਲ ਲੀਡਰਾਂ ਦਾ ਕਹਿਣਾ ਹੈ ਕਿ ਇਹ ਉਹ ਨਹੀਂ ਕਰ ਸਕਦੇ। ਤਖ਼ਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਵੀ ਕਿਹਾ ਵਾ ਵੀ ਜਿਹੜੇ 5 ਪਿਆਰੇ ਆ ਉਹ ਉਹਨਾਂ ਨੂੰ ਤਲਬ, ਜਥੇਦਾਰਾਂ ਨੂੰ ਤਲਬ ਨਹੀਂ ਕਰ ਸਕਦੇ। ਉਹਨਾਂ ਦੀ ਇਹੋ ਜਿਹੀ ਕੋਈ ਪਾਵਰ ਨਹੀਂ। ਉਹ ਸ਼ਾਇਦ ਮੰਨਦੇ ਨੇ ਕਿ ਇਹ 5 ਪਿਆਰੇ ਇੱਕ ਸਿਰਫ ਰਸਮੀ ਭੂਮਿਕਾ ਨਿਭਾਉਂਦੇ ਆ।
ਪਰ ਦੂਜੇ ਪਾਸੇ ਬਹੁਤ ਸਾਰੇ ਸਿੱਖ ਵਿਦਵਾਨਾਂ ਦਾ ਮੰਨਣਾ ਹੈ ਕਿ ਪੰਜ ਪਿਆਰੇ ਸਾਰੀ ਕੌਮ ਦੀ ਇੱਕ ਮਾਇਨੇ ਨਾਲ ਨੁਮਾਇੰਦਗੀ ਰੈਪ੍ਰਜੈਂਟੇਸ਼ਨ ਜਿਹੜੀ ਆ ਉਹ ਕਰਦੇ ਆ। ਉਹ ਯਾਦ ਦਿਵਾਉਂਦੇ ਆ ਕਿ ਕਿਵੇਂ ਖਾਲਸਾ ਪੰਥ ਦੀ ਸਾਜਨਾ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਜ ਪਿਆਰਿਆਂ ਨੂੰ ਪਹਿਲਾਂ ਅੰਮ੍ਰਿਤ ਛਕਾਇਆ ਸੀ, ਫਿਰ ਆਪਣੇ ਆਪ ਨੂੰ ਉਹਨਾਂ ਨੂੰ ਸਮਰਪਿਤ ਕੀਤਾ ਸੀ ਅਤੇ ਉਹਨਾਂ ਤੋਂ ਅੰਮ੍ਰਿਤ ਛਕਿਆ ਸੀ। ਇਸੇ ਤਰ੍ਹਾਂ ਮੁਗਲਾਂ ਨਾਲ ਜੰਗ ਕਰਦਿਆਂ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਦੀ ਗੜੀ 'ਚ ਘਿਰ ਗਏ ਸਨ ਤਾਂ ਉਹਨਾਂ ਨੂੰ ਪੰਜ ਪਿਆਰਿਆਂ ਨੇ ਗੜੀ ਛੱਡਣ ਦੀ ਹਦਾਇਤ ਦਿੱਤੀ ਸੀ। ਇਤਿਹਾਸਕਾਰਾਂ ਮੁਤਾਬਕ ਇਹ ਹਦਾਇਤ ਗੁਰੂ ਸਾਹਿਬ ਨੇ ਮੰਨੀ ਸੀ। ਇਸ ਵੇਲੇ ਮਹੱਤਵਪੂਰਨ ਗੱਲ ਇਹ ਹੈ ਕਿ ਸਿੱਖ ਭਾਈਚਾਰੇ ਵੱਲੋਂ ਜ਼ਿਆਦਾ ਹੁੰਗਾਰਾ ਪੰਜ ਪਿਆਰਿਆਂ ਨੂੰ ਮਿਲ ਰਿਹਾ ਹੈ, ਨਾ ਕਿ ਤਖਤ ਦੇ ਜਥੇਦਾਰਾਂ ਨੂੰ। ਇਹ ਇਸ ਦੇ ਬਾਵਜੂਦ ਕਿ ਪੰਜ ਪਿਆਰੇ ਆਮ ਤੌਰ 'ਤੇ ਜਿਵੇਂ ਆਪਾਂ ਜਾਣਦੇ ਹਾਂ ਵੀ ਨਗਰ ਕੀਰਤਨ ਵੇਲੇ ਜਾਂ ਅੰਮ੍ਰਿਤ ਸੰਚਾਰ ਦੀ ਜਿਹੜੀ ਰਸਮ ਹੁੰਦੀ ਆ ਉਸ ਵੇਲੇ ਹੀ ਸਾਹਮਣੇ ਆਉਂਦੇ ਆ, ਅਦਰਵਾਈਜ਼ ਉਹ ਬੈਕਗਰਾਊਂਡ ਦੇ ਵਿੱਚ ਰਹਿੰਦੇ ਆ। ਇਸ ਤਰ੍ਹਾਂ ਦਾ ਹੁੰਗਾਰਾ ਪੰਜ ਪਿਆਰਿਆਂ ਨੂੰ ਮਿਲਿਆ ਹੈ, ਜਿਸ ਤਰ੍ਹਾਂ ਦਾ ਹੁੰਗਾਰਾ ਉਹਨਾਂ ਨੂੰ ਪੰਜ ਪਿਆਰਿਆਂ ਨੂੰ ਮਿਲਿਆ ਹੈ, ਉਹ ਦਰਸਾਉਂਦਾ ਹੈ ਕਿ ਕਿਵੇਂ ਲੋਕ ਅਕਾਲ ਤਖਤ ਦੇ ਜਥੇਦਾਰ ਹੋਰ ਜਥੇਦਾਰਾਂ SGPC ਅਤੇ ਅਕਾਲੀ ਦਲ ਦੇ ਲੀਡਰਾਂ ਖਿਲਾਫ਼ ਇਸ ਵੇਲੇ ਹੋਏ ਹੋਏ ਆ। ਉਹਨਾਂ ਨੂੰ ਬਹੁਤ ਇਹਨਾਂ ਲੋਕਾਂ ਦੇ ਖਿਲਾਫ਼ ਗੁੱਸਾ ਵਾ। ਜੋ ਹੋ ਰਿਹਾ ਹੈ ਉਸ ਵਿੱਚ ਤੁਹਾਡਾ ਕੀ ਵਿਚਾਰ ਹੈ, ਕੌਣ ਸਹੀ ਹੈ ਅਤੇ ਕੌਣ ਗਲਤ? ਇੱਕ ਪਾਸੇ ਤਖਤਾਂ ਦੇ ਜਥੇਦਾਰ ਅਤੇ SGPC ਅਤੇ ਦੂਜੇ ਪਾਸੇ ਪੰਜ ਪਿਆਰੇ, ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਲੈਣੇ ਚਾਹਾਂਗੇ। ਦੇਖਦੇ ਹਾਂ ਜਿਹੜੇ ਸੱਜਣ ਸਾਡੇ ਨਾਲ ਜੁੜ ਗਏ ਆ ਉਹ ਕੀ ਵਿਚਾਰ ਰੱਖਣੇ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ? ਹਾਂਜੀ, ਕੁਲਵੰਤ ਸਿੰਘ ਬੋਲਦਾ ਜੀ, ਮੈਰੀਲੈਂਡ। ਹਾਂਜੀ ਹਾਂਜੀ ਕੁਲਵੰਤ ਸਿੰਘ ਜੀ, ਇਹ ਸੰਧੂ ਸਾਹਿਬ ਬਹੁਤ ਹੀ ਗਲਤ ਹੈ, ਤੁਸੀਂ ਆਪ ਹੀ ਕਰ ਗਏ ਹੋ ਜਿਹੜੀ ਬੜੀ ਮਹੱਤਵਪੂਰਨ ਆ ਵੀ ਸਿੱਖੀ ਸਾਜਣ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਿੱਖੀ ਸਾਜੀ ਆ ਤੇ ਪੰਥ ਪਿਆਰੇ ਬਣਾਏ ਨੇ, ਪੰਜ ਪਿਆਰੇ ਬਣਾਏ ਨੇ ਤੇ ਅੰਮ੍ਰਿਤ ਉਹਨਾਂ ਨੂੰ ਛਕਾਇਆ ਗਿਆ, ਉਹਨਾਂ ਕੋਲ ਛਕਿਆ ਗਿਆ, ਸੰਗਤ ਨੂੰ ਛਕਾਇਆ ਗਿਆ ਔਰ ਉਹਨਾਂ ਨੂੰ ਇਤਨਾ ਰੁਤਬਾ ਉੱਚਾ ਦਿੱਤਾ ਗਿਆ ਕਿ ਉਹਨਾਂ ਦਾ ਹੁਕਮ ਗੁਰੂ ਜੀ ਇੱਕ ਦੋ ਵਾਰ ਨਹੀਂ ਢਾਲ ਸਕੇ। ਦੇਖੋ ਅੱਜ ਮੈਂ ਸਮਝਦਾ ਵੀ ਜਿਹੜਾ ਇਹ ਅਕਾਲ ਤਖ਼ਤ ਦੇ ਜਥੇਦਾਰ ਕਰ ਰਹੇ ਨੇ ਜਾਂ ਇਹ ਮੱਕੜ ਸਾਹਿਬ ਕਰ ਰਹੇ ਨੇ ਤੇ ਜਿਹੜੇ ਇਹਨਾਂ ਕੋਲ ਕਰਵਾ ਰਹੇ ਨੇ, ਇਹਨਾਂ ਉਹ ਮਿੱਟੀ ਪਲੀਤ ਕੀਤੀ ਆ ਸਿੱਖ ਪੰਥ ਦੀ, ਧਾਰਮਿਕ ਅਸਥਾਨਾਂ ਦੀ, ਭਈ ਜਿਹਦੀ ਹਾਦੀ ਕੋਈ ਨਹੀਂ ਇਹਨਾਂ ਛੱਡੀ। ਕਦੇ ਮੈਂਬਰਾਂ ਕਮੇਟੀ ਮੈਂਬਰਾਂ ਨੂੰ ਕੱਢ ਦਿਓ ਤੇ ਕਦੇ ਉਹਨਾਂ ਪੰਜ ਪਿਆਰਿਆਂ ਨੂੰ ਮੁਅੱਤਲ ਕਰ ਦਿਓ। ਕੀ ਸੋਚ ਆ ਇਹਨਾਂ ਸਿੱਖ ਲੀਡਰਾਂ ਦੀ, ਇਹ ਕੀ ਪ੍ਰਭਾਵ ਪਾਉਣਗੇ ਉਹਨਾਂ ਲੋਕਾਂ ਤੇ? ਮੈਂ ਹੈਰਾਨ ਆ, ਇੱਥੇ ਗੋਰਿਆਂ ਦਾ ਗੁਰਦੁਆਰਾ ਵਾ ਵਰਜੀਨੀਆ, ਉੱਥੇ ਪ੍ਰਬੰਧਕ ਕਮੇਟੀ ਵੀ ਉਹਨਾਂ ਦੀ ਆਪਣੀ ਆ ਤੇ ਸਾਡੇ ਲੋਕਾਂ ਨੇ, ਕਈਆਂ ਨੇ ਕੋਸ਼ਿਸ਼ ਕੀਤੀ ਆ ਉਹਦੇ ਵਿੱਚ ਘੁਸਰ ਮੁਸਰ ਕਰਨ ਦੀ, ਜਿਵੇਂ ਆਮ ਗੁਰਦੁਆਰਿਆਂ 'ਚ ਕਰਦੇ ਨੇ ਤੇ ਧੜੇਬੰਦੀ ਪੈਦਾ ਕਰਦੇ ਨੇ। ਪਰ ਉਹਨਾਂ ਨੇ ਸਾਫ ਸ਼ਬਦਾਂ 'ਚ ਕਿਹਾ ਪਰ ਰਾਸ਼ਨ ਇੱਥੇ ਲੰਗਰ ਸੁੱਖ ਜੋ, ਡੇਟ ਲਿਖ ਜੋ ਤੇ ਲੰਗਰ ਕਰਾ ਜੋ, ਚਾਹ ਪਾਣੀ ਪੀ ਜੋ ਤੇ ਪਿਆਰ ਜੋ ਤੇ ਇੱਥੋਂ ਲਾਂਭੇ ਹੋਵੋ, ਸਾਰਾ ਪ੍ਰਬੰਧ ਉਹ ਆਪ ਚਲਾ ਰਹੇ ਨੇ। ਮੈਂ ਸਮਝਦਾ ਉਹ ਲੋਕ ਕੀ ਸੇਧ ਲੈਣਗੇ ਜਿਨ੍ਹਾਂ ਵੱਲ ਵੇਖ ਕੇ ਗੁਰੂ ਜੀ ਦੇ ਕਾਰਨਾਮਿਆਂ ਨੂੰ ਉਹ ਸਿੱਖ ਬਣੇ ਸਨ। ਇਸ ਲਈ ਜਿੰਨੀ ਇਹਨਾਂ ਮਿੱਟੀ ਪਲੀਤ ਕੀਤੀ ਆ ਸਰਕਾਰ ਨੇ ਤੇ ਤਖਤਾਂ ਦੇ ਜਥੇਦਾਰਾਂ ਨੇ, ਇਹ ਨਹੀਂ ਹੋ ਨਹੀਂ ਸਕਦੀ ਕਦੇ ਇਤਿਹਾਸ ਵਿੱਚ ਵੀ। ਕੁਲਵੰਤ ਸਿੰਘ ਜੀ, ਇਹ ਕਿੱਥੋਂ ਦੇ ਗੁਰਦੁਆਰੇ ਦੀ ਤੁਸੀਂ ਗੱਲ ਦੱਸ ਰਹੇ ਜੇ ਵੀ ਉਹ ਗੋਰੇ ਗੁਰਦੁਆਰਾ ਜਿਹੜਾ ਉੱਥੇ ਸੰਭਾਲ ਰਹੇ ਆ ਜਿਹੜੇ ਗੋਰੇ ਸਿੱਖ ਹੈ? ਇਹ ਜਦੋਂ ਮੈਟਰੋਪੋਲੀਟਨ ਤੁਸੀਂ ਆਏ ਸੀ ਨਾ ਮੈਰੀਲੈਂਡ, ਮੈਂ ਉਦੋਂ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੀ, ਖਾਣਾ ਖਾ ਰਹੇ ਸੋ, ਗੋਰਿਆਂ ਦਾ ਗੁਰਦੁਆਰਾ ਵਰਜੀਨੀਆ ਇੱਥੇ ਬਿਲਕੁਲ ਨੇੜੇ ਸਾਡੇ, ਕਹਿ ਲਈਏ ਵੀ ਉਹ ਉਹ ਆਪਣਾ ਕੀ ਆ ਉਹ ਜਿਹੜਾ ਇਹਨਾਂ ਦਾ ਘਰ ਦਵਿੰਦਰ ਕਾ ਏਰੀਆ,
ਇਹ ਬਿਲਕੁਲ ਨਾਲ ਆ ਜੀ, ਇੱਥੇ ਸਾਡੇ ਉਹ ਸਾਰੀ ਦੁਨੀਆ ਜਾਣਦੀ ਆ ਗੁਰਦੁਆਰੇ ਨੂੰ, ਪਰ ਇਹ ਸਿਰਫ ਲੰਗਰ ਕਰਦੇ ਨੇ ਤੇ ਲੰਗਰ ਖਾ ਕੇ ਤੇ ਆ ਜਾਂਦੇ ਨੇ। ਰਾਈਟ ਰਾਈਟ। ਕੁਲਵੰਤ ਸਿੰਘ ਜੀ, ਦੇਖੋ ਹੁਣ ਵੇਖਦੇ ਹਾਂ ਵੀ ਕਿਉਂਕਿ ਲੋਕਾਂ ਦਾ ਗੁੱਸਾ ਜਿਵੇਂ ਤੁਸੀਂ ਆਪ ਹੀ ਜ਼ਾਹਿਰ ਕੀਤਾ ਵਾ ਕਾਫੀ ਇਸ ਮਸਲੇ ਤੇ ਇਹਨਾਂ ਦੇ ਖਿਲਾਫ ਆ, ਅੱਜ ਤੱਕ ਕਦੀ ਨਹੀਂ ਸੀ ਹੋਇਆ ਵੀ ਜਿਵੇਂ ਤਖ਼ਤ ਦੇ ਜਥੇਦਾਰਾਂ ਦੀ ਆਲੋਚਨਾ ਹੋ ਰਹੀ ਹੈ, ਕੁਝ 84 'ਚ ਜ਼ਰੂਰ ਥੋੜ੍ਹਾ ਬਹੁਤ ਹੋਇਆ ਸੀ, ਪਰ ਇਸ ਵੇਲੇ ਜੋ ਗੁੱਸਾ ਲੋਕਾਂ ਦਾ ਨਜ਼ਰ ਆ ਰਿਹਾ ਵਾ ਇਹ ਉਸ ਵੇਲੇ 84 ਦੇ ਵਿੱਚ ਵੀ ਨਜ਼ਰ ਨਹੀਂ ਸੀ ਆ ਰਿਹਾ, 84 ਤੋਂ ਬਾਅਦ ਜਿਹੜੀਆਂ ਘਟਨਾਵਾਂ ਹੋਈਆਂ ਸਨ। ਕੁਲਵੰਤ ਸਿੰਘ ਜੀ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਜਿਹੜੇ ਸੱਜਣ ਹੋਰ ਜੁੜੇ ਸਾਡੇ ਨਾਲ, ਉਹ ਇਸ ਮਸਲੇ 'ਤੇ ਕੀ ਉਹਨਾਂ ਦਾ ਪ੍ਰਸਤਾਵ ਹੈ, ਉਹਨਾਂ ਦਾ ਕੀ ਦ੍ਰਿਸ਼ਟੀਕੋਣ ਹੈ। ਹੈਲੋ ਹੈਲੋ ਅੰਕਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਸੁਖਪ੍ਰੀਤ। ਹਾਂਜੀ ਅੰਕਲ ਜੀ, ਆਪਾਂ ਜੇ ਨਾ ਪੰਥ ਪ੍ਰਕਾਸ਼ ਪੜ੍ਹੀਏ ਨਾ, ਉਹਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਪੰਜਾਂ ਪਿਆਰਿਆਂ ਨੇ ਮਹਾਰਾਜ ਉਹਨਾਂ ਨੂੰ ਜਿਹੜਾ ਹੁਕਮ ਚਮਕੌਰ ਦੀ ਗੜੀ ਚੋਂ ਨਿਕਲਣ ਲਈ ਕਿਹਾ ਸੀਗਾ, ਨਿਮ ਕੇ ਕਿਹਾ ਸੀ, ਉਹਨਾਂ ਨੇ ਬੜੀ ਜ਼ੁਰਤ ਨਾਲ ਗੜੀ ਦੇ ਬੂਹੇ ਵੱਲ ਉਂਗਲ ਕਰਕੇ ਕਿਹਾ ਸੀ ਮਹਾਰਾਜ ਜਿਹੜਾ ਨਿਕਲ ਜਾ ਉੱਥੋਂ ਪੰਥ ਜਿਹੜਾ ਹੁਕਮ ਕਰਦਾ, ਮਹਾਰਾਜ ਨੂੰ ਸਿਰ ਝੁਕਾਇਆ। ਰਾਈਟ ਸਾਡੀ ਆਤਮਾ ਗ੍ਰੰਥ ਵਿਚ ਤੇ ਪ੍ਰਾਣ ਪੰਥ ਵਿਚ ਉਹ ਲਿਖ ਕੇ ਗਏ ਗੱਲ, ਉਹ ਕਹਿੰਦੇ ਜਿਹੜੇ ਜਾਣੀ ਕਿ ਪੰਜ ਪਿਆਰੇ ਸਾਡੇ ਪ੍ਰਾਣ ਵਾ, ਇਹ ਜਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਜ ਕੇ ਸਾਹਮਣੇ ਆ ਜਾਣਗੇ, ਇਹ ਸਾਡੇ ਬਰਾਬਰ ਹੀ ਆ ਇਹਨਾਂ ਨੂੰ, ਕਿਉਂਕਿ ਜੇ ਅੰਮ੍ਰਿਤ ਸੰਚਾਰ ਜਥੇਦਾਰ ਨਹੀਂ ਕਰਾ ਸਕਦਾ, ਸਿਰਫ ਪੰਜ ਪਿਆਰੇ ਹੀ ਕਰਾ ਸਕਦੇ, ਗੁਰੂ ਦੇ ਲੜ ਲਾਉਣ ਦਾ ਗੁਰੂ ਬਣਨੇ ਦਾ ਜਿਹੜਾ ਹੈਗਾ ਆ ਉਹ ਪੰਜਾਂ ਪਿਆਰਿਆਂ ਦੇ ਕੋਲ ਹੀ ਹੈਗਾ ਸਾਰਾ ਕੁਛ, ਤੇ ਜਿਹੜੇ ਜਥੇਦਾਰ ਵਾ ਇਹਨਾਂ ਨੂੰ ਅਵੱਗਿਆ ਕਰਕੇ ਬਹੁਤ ਵੱਡੀ ਗਲਤੀ ਕੀਤੀ ਆ, ਇਹਨਾਂ ਨੂੰ ਹੁਣ ਆਪਣਾ ਕਾਲਾ ਮੂੰਹ ਧੋਣੇ ਦਾ ਸਮਾਂ ਮਿਲਿਆ ਸੀ, ਇਹ ਧੋ ਲੈਂਦੇ ਤਾਂ ਚੰਗਾ ਹੁੰਦਾ, ਕਿਉਂਕਿ ਉਹਨਾਂ ਇੱਥੇ ਪੰਜਾਂ ਪਿਆਰਿਆਂ ਤੇ ਗੱਲ ਆ ਜਾਣੀ ਸੀਗੀ ਕਿ ਜੇ ਪੰਜਾਂ ਪਿਆਰਿਆਂ ਨੇ ਸਾਨੂੰ ਹੁਕਮ ਦਿੱਤਾ ਆ ਤੇ ਅਸੀਂ ਉਹਦੇ ਤੇ ਫੁੱਲ ਚੜਾ ਕੇ ਸਾਰਾ ਕੁਛ ਕੀਤਾ ਆ, ਹੈ ਨਾ। ਬਾਕੀ ਇਹ ਕਰਦੇ ਕਿ ਇਹ ਨਾ ਜਿਹੜਾ ਬਾਦਲ ਵਾ ਉਹ ਇਹਨਾਂ ਉੱਥੇ ਇਹ ਸਮ ਕੇ ਮਾਫੀ ਮੰਗ ਕੇ ਇਹ ਕਹਿੰਦੇ ਕਿ ਅਸੀਂ ਆਪਣੇ ਕੌਮ ਦੇ ਨਾਲ ਵਾ, ਜਿਹੜਾ ਲੋਕਾਂ ਨੇ ਸਾਡੇ ਤੋਂ ਇਹ ਹੁਕਮ ਕਰਾਏ ਆ ਅਸੀਂ ਉਹਨਾਂ ਨੂੰ ਪੰਥ ਵਿੱਚੋਂ ਛੇਕਦੇ ਹਾਂ ਔਰ ਅਸੀਂ ਲੋਕਾਂ ਦੇ ਨਾਲ ਵਾ, ਇਹਨਾਂ ਨੂੰ ਇਹ ਗੱਲ ਹੁਣ ਕਹਿ ਦੇਣੀ ਚਾਹੀਦੀ ਸੀਗੀ, ਪਰ ਨਹੀਂ ਇਹਨਾਂ ਨੇ ਇਹ ਨਹੀਂ ਸੋਚਿਆ ਹੈਗਾ, ਇਹਨਾਂ ਨੇ ਇਹ ਨਹੀਂ ਸੋਚਿਆ ਕਿ ਗਲਤੀ ਮੰਨਣ ਦੇ ਨਾਲ ਬੰਦਾ ਕਦੇ ਛੋਟਾ ਨਹੀਂ ਹੁੰਦਾ ਹੈਗਾ, ਇਹਨਾਂ ਨੂੰ ਇੰਨੀ ਵੀ ਅਕਲ ਨਹੀਂ ਹੈਗੀ ਜਥੇਦਾਰਾਂ ਨੂੰ ਤੇ ਹੋਰ ਕੌਮ ਦਾ ਕੀ ਸਵਾਰੂਗੇ ਜੀ। ਸੁਖਪ੍ਰੀਤ, ਮੇਰਾ ਖਿਆਲ ਆ ਪਹਿਲੀ ਗੱਲ ਤਾਂ ਆ ਵੀ ਜਿਹੜਾ ਵੀ ਕੋਈ ਫੈਸਲਾ ਇਹ ਲੋਕ ਕਰਦੇ ਆ ਉਹ ਤਾਂ ਸੋਚ ਸਮਝ ਕੇ ਉਹਨੂੰ ਕਰਨਾ ਚਾਹੀਦਾ ਵਾ, ਕਿਉਂਕਿ ਹੋ ਕੀ ਰਿਹਾ ਵਾ ਦੁਬਾਰਾ ਦੁਬਾਰਾ ਜਦੋਂ ਤੁਸੀਂ ਫੈਸਲੇ ਪਹਿਲਾਂ ਲੈਂਦੇ ਜੇ, ਜਿਵੇਂ ਡੇਰਾ ਸੱਚਾ ਸੌਦਾ ਮੁਖੀ ਉੱਪਰ ਪਹਿਲਾਂ ਉਹਦਾ ਮੁਆਫੀਨਾਮਾ ਲੈ ਲਿਆ, ਮੰਨ ਲਿਆ, ਫਿਰ ਉਸ ਤੋਂ ਬਾਅਦ ਉਹਨੂੰ ਵਾਪਸ ਲੈ ਲਿਆ, ਹੁਣ ਇਸੇ ਤਰ੍ਹਾਂ ਹੀ ਪੰਜ ਪਿਆਰਿਆਂ ਨੂੰ ਪਹਿਲਾਂ ਤਾਂ ਪਹਿਲੇ ਦੇਣ ਹੀ ਉਸੇ ਵੇਲੇ ਹੀ, ਮੇਰੇ ਖਿਆਲ ਮੇਰਾ ਨਹੀਂ ਖਿਆਲ ਕੋਈ ਪ੍ਰੋਪਰ ਮੀਟਿੰਗ ਕੀਤੀ ਹੈ ਕਿਸ ਤਰ੍ਹਾਂ ਇਹ ਫੈਸਲਾ ਲੈ ਲਿਆ ਵੀ ਇਹਨਾਂ ਨੂੰ ਬਰਖਾਸਤ ਕਰ ਦਿਓ। ਹੁਣ ਕੱਲ੍ਹ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਆ, ਹੁਣ ਇਹ ਕਿਹਾ ਗਿਆ ਵਾ ਵੀ ਜਿਹੜੇ ਅਵਤਾਰ ਸਿੰਘ ਮੱਕੜ ਆ SCPC ਦੇ ਪ੍ਰਧਾਨ, ਉਹ ਇਹਦੇ 'ਤੇ ਫਾਈਨਲ ਫੈਸਲਾ ਲੈਣਗੇ, ਉਹਨਾਂ ਨੂੰ ਅਧਿਕਾਰ ਦੇ ਦਿੱਤੇ ਆ। ਸੋ ਇਸ ਕਰਕੇ ਮੇਰਾ ਖਿਆਲ ਹੈ ਐਂ ਲੱਗ ਰਿਹਾ ਵਾ ਵੀ ਜਿਵੇਂ ਕੋਈ ਮਨਮਰਜ਼ੀ ਜੀ ਹੋ ਰਹੀ ਆ, ਜਦੋਂ ਦਬਾਅ ਪੈ ਜਾਂਦਾ ਵਾ ਉਹ ਫੈਸਲਾ ਵਾਪਸ ਲੈ ਲੈਂਦੇ ਆ, ਨਹੀਂ ਤਾਂ ਆਪਣੀ ਮਰਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਕੋਈ ਬਹੁਤਾ ਸ਼ੋਭਾ ਨਹੀਂ ਦਿੰਦਾ ਜੀ। ਬੰਗਲ ਹਰਚਰਨ ਸਿੰਘ ਰਾਗੀ ਨੇ ਸਵੇਰੇ ਸ਼ਬਦ ਪੜ੍ਹ ਦਿੱਤਾ ਉੱਥੇ, ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੇ ਭਗਤ ਨਾਮਦੇਵ ਜੀ ਦਾ, ਉਹਨਾਂ ਨੂੰ ਬਰਖਾਸਤ ਕਰ ਦਿਓ, ਤੁਸੀਂ ਸ਼ਬਦ ਕਾਤੇ ਪੜਿਆ? ਨਹੀਂ ਸ਼ਬਦ ਤੇ ਜੇ ਹੈਗਾ ਵਾ ਤੇ ਫਿਰ ਪੜ੍ਹ ਵੀ ਲੈਂਦੇ ਆ, ਮੈਨੂੰ ਯਾਦ ਹੈ 84 ਦੇ ਵਿੱਚ ਵੀ ਇੱਕ ਦੋ ਜਿਹੜੇ ਪੜਿਆ ਸੀ। ਹਾਂਜੀ ਹਾਂਜੀ ਪੜਿਆ ਸੀਗਾ। ਖੈਰ ਬਹੁਤ ਮੰਦਭਾਗੀ ਗੱਲ ਹੈ ਜੋ ਹੋ ਰਹੀ ਆ, ਬਰਖਾਸਤ ਕਰ ਦਿੱਤਾ ਉਹਨਾਂ ਨੂੰ, ਬਰਖਾਸਤ ਕਰ ਦਿੱਤਾ, ਤੁਸੀਂ ਇਹ ਸ਼ਬਦ ਕਿਉਂ ਪੜਿਆ? ਓਕੇ ਓਕੇ। ਇਨਫੈਕਟ ਮੇਰਾ ਖਿਆਲ ਆ ਕਿ ਇਹ ਸਾਰਾ ਹੀ ਹੁਣ ਇਸ ਵੇਲੇ ਜਿਹੜਾ ਸਿੱਖ ਕੌਮ ਆ ਪੰਥ ਆ ਉਹ ਬਹੁਤ ਨਾਜ਼ੁਕ ਦੌਰ 'ਚੋਂ ਗੁਜ਼ਰਿਆ ਵਾ, ਸੋ ਮੇਰਾ ਖਿਆਲ ਆ ਇਹਦੇ 'ਤੇ ਪ੍ਰੋਪਰ ਸਲਾਹ ਕਰਕੇ ਵਿਚਾਰ ਵਟਾਂਦਰਾ ਕਰਕੇ ਲੋਕਾਂ ਨੂੰ ਨਾਲ ਲੈ ਕੇ ਔਰ ਲੋਕਾਂ ਦੀ ਭਾਵਨਾ ਦੀ
ਕਦਰ ਕਰਕੇ ਮੇਰੇ ਖਿਆਲ ਇਹਨਾਂ ਜਥੇਦਾਰਾਂ ਨੂੰ ਔਰ ਹੋਰ ਲੋਕਾਂ ਨੂੰ ਵਧਣਾ ਪਊਗਾ। ਇਸ ਵੇਲੇ ਬਹੁਤ ਜ਼ਿਆਦਾ ਗੁੱਸਾ ਵਾ, ਸੋ ਮੇਰਾ ਖਿਆਲ ਹੈ SGPC ਨੂੰ ਇਹ ਗੁੱਸਾ ਜਿਹੜਾ ਵਾ ਉਹਦੀ ਪਹਿਚਾਣ ਕਰਨੀ ਚਾਹੀਦੀ ਹੈ ਵੀ ਇਹ ਗੁੱਸਾ ਕਿੱਧਰ ਨੂੰ ਲੈ ਕੇ ਜਾ ਰਿਹਾ ਵਾ। ਥੈਂਕ ਯੂ ਸੁਖਪ੍ਰੀਤ, ਦੇਖਦੇ ਹਾਂ ਅਗਲੇ ਸਾਡੇ ਸੱਜਣ ਜਿਹੜੇ ਆ ਉਹ ਕੀ ਵਿਚਾਰ ਰੱਖਦੇ ਆ। ਹੈਲੋ, ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਧੂ ਸਾਹਿਬ, ਗੁਰਫਤਿਹ ਜੀ, ਕੌਣ ਬੋਲ ਰਹੇ ਭਾਈ ਸਾਹਿਬ? ਮੈਂ ਜੀ ਬਚਿੱਤਰ ਸਿੰਘ ਬਿਰਕ ਬੋਲਦਾ, ਬੀਰੋ ਵਾਲੀਆ। ਹਾਂਜੀ ਹਾਂਜੀ ਬਚਿੱਤਰ ਸਿੰਘ ਜੀ, ਤੇ ਤੁਹਾਡਾ ਅੱਜ ਦਾ ਮਸਲਾ ਜਿਹੜਾ ਪੰਜਾਂ ਪਿਆਰਿਆਂ ਦਾ ਜੀ, ਮੈਂ ਇਹਦੇ ਵਿੱਚ ਆਪਣਾ ਕਮੈਂਟ ਕਰਨਾ ਚਾਹੁੰਦਾ। ਹਾਂਜੀ ਹਾਂਜੀ, ਦੱਸੋ ਦੱਸੋ। ਕਿ ਜਿਵੇਂ ਕਿ ਮੇਰੇ ਤੋਂ ਪਹਿਲਾਂ ਬੁਲਾਰੇ ਨੇ ਚਮਕੌਰ ਦੀ ਬੜੀ ਗੜੀ ਵਗੈਰਾ, ਤੇ ਅੱਜ ਜਦੋਂ ਅੰਮ੍ਰਿਤ ਛਕਾਇਆ ਇਹ ਵਗੈਰਾ ਮੇਰੇ ਤੋਂ ਪਹਿਲੇ ਬੁਲਾਰੇ ਦੱਸ ਗਏ ਆ ਜੀ ਜੀ। ਤੇ ਪੰਜਾਂ ਪਿਆਰਿਆਂ ਦੀ ਜਿਹੜੀ ਮਹਾਨਤਾ ਆ ਇਹ ਬਹੁਤ ਜ਼ਿਆਦਾ ਉੱਚੀ ਹੈ ਜੀ, ਔਰ ਇਹਦੇ ਨਾਲ ਮੇਰੇ ਜ਼ਿੰਦਗੀ 'ਚ ਜਿਹੜੀ ਇੱਥੇ ਅਮੈਰੀਕਾ 'ਚ ਘਟਨਾ ਹੋਈ ਉਹ ਮੈਂ ਤੁਹਾਨੂੰ ਲੱਗਿਆ ਦੱਸਣ। ਸਾਡੇ ਇੱਥੇ ਸੈਕਰਾਮੈਂਟੋ ਸ਼ਹਿਰ ਦੇ ਵਿੱਚ ਬਰਾੜ ਸਾਹਿਬ ਗੁਰਦੁਆਰੇ ਦੇ ਵਿੱਚ ਕਮੇਟੀ ਦਾ ਝਗੜਾ ਪੈ ਗਿਆ। ਅੱਛਾ ਜੀ। ਤੇ ਦੋਨੋਂ ਪਾਰਟੀਆਂ ਕੋਰਟ ਵਿੱਚ ਚਲ ਗਈਆਂ। ਓਕੇ। ਜਿਸ ਵੇਲੇ ਕੋਰਟ ਵਿੱਚ ਚਲ ਗਈਆਂ, ਇੱਥੇ ਅਮੈਰੀਕਾ ਦੇ ਜਿਹੜੇ ਜੱਜ ਆ ਧਾਰਮਿਕ ਮਸਲਿਆਂ ਤੋਂ ਬਹੁਤ ਡਰਦੇ ਆ ਜੀ ਜੀ। ਜੱਜ ਨੇ ਕਿਹਾ ਵੀ ਭਾਈ ਅਸੀਂ ਧਾਰਮਿਕ ਮਸਲਿਆਂ ਤੋਂ ਡਰਦੇ ਹਾਂ, ਤੁਹਾਡਾ ਕੋਈ ਆਪਣਾ ਹੈ ਜਿਹਦੇ ਨਾਲ ਤੁਸੀਂ ਆਪ ਫੈਸਲਾ ਕਰ ਲਓ। ਹਾਂਜੀ। ਤੇ ਫਿਰ ਜਿਹੜੀ ਪਾਰਟੀ ਵੱਲ ਮੈਂ ਸੀਗਾ ਉਹਨਾਂ ਨੇ ਕਿਹਾ ਵੀ ਇੱਕ ਹੈ। ਹਾਂਜੀ। ਉਹ ਕਹਿੰਦੇ ਦੱਸੋ, ਉਹ ਕਹਿੰਦੇ ਵੀ ਸਾਡੇ ਹੈਗੇ ਆ ਪੰਜ ਪਿਆਰੇ ਪੰਥ ਵਿੱਚ ਜੀ, ਜੋ ਪੰਜ ਪਿਆਰੇ ਕਰ ਦੇਣ ਉਹ ਸਾਨੂੰ ਮਨਜ਼ੂਰ ਹੁੰਦਾ ਜੀ। ਜੱਜ ਨੇ ਇੱਕ ਮਿੰਟ ਲਾਇਆ। ਓਕੇ। ਦੋਨਾਂ ਪਾਰਟੀਆਂ ਨੂੰ ਕਹਿ ਦਿੱਤਾ ਵੀ ਦੋਨੋਂ ਜਣੇ ਅਗਲੀ ਤਰੀਕ ਤੇ ਪੰਜ ਪਿਆਰੇ ਲੈ ਕੇ ਆਓ ਇੱਥੇ ਕੋਰਟ ਵਿੱਚ। ਓਕੇ। ਤੇ ਪੰਜਾਂ ਦੇ ਨਾਂ ਦਿੱਤੇ, ਪੰਜ ਪਿਆਰੇ ਲੈ ਕੇ ਗਏ, ਤੇ ਜੱਜ ਨੇ ਉਸ ਪੰਜਾਂ ਪਿਆਰਿਆਂ ਨੂੰ ਕਹਿ ਦਿੱਤਾ ਤੇ ਜਾਓ ਤੇ ਤੁਹਾਡੀ ਜ਼ਿੰਮੇਵਾਰੀ ਆ ਇਸ ਗੁਰਦੁਆਰੇ ਦੇ ਵਿੱਚ ਇਲੈਕਸ਼ਨ ਕਰਾ ਕੇ ਜਿਹੜੀ ਜਿਹੜੀ ਪਾਰਟੀ ਜਿੱਤਦੀ ਆ ਉਹਨੂੰ ਗੁਰਦੁਆਰੇ ਦੀ ਬਾਗਡੋਰ ਸੰਭਾਲ ਕੇ ਤੇ ਸਾਨੂੰ ਲਿਖ ਕੇ ਦਿਓ ਵੀ ਅਸੀਂ ਫੈਸਲਾ ਕਰਾ ਦਿੱਤਾ। ਤੇ ਫਿਰ ਫੈਸਲਾ ਹੋ ਗਿਆ ਸੀਗਾ ਬਚਿੱਤਰ ਸਿੰਘ ਜੀ? ਹਾਂਜੀ, ਉਹਦੇ ਉਸ ਜਿਹੜੇ ਪੰਜ ਪਿਆਰੇ ਸੀਗੇ ਉਹਨਾਂ ਨੇ ਬਕਾਇਦਾ ਇਲੈਕਸ਼ਨ ਰੱਖਿਆ, ਡੇਟ ਰੱਖੀ ਔਰ ਸਾਰਾ ਕੁਛ ਫੀਸਾਂ ਵਗੈਰਾ ਐਨ ਜਿੱਦਾਂ ਤਰਤੀਬ ਬਾਰ ਕਰਨਾ ਦਾ ਕੀਤਾ। ਜਿਹੜੀ ਦੂਸਰੀ ਪਾਰਟੀ ਸੀਗੀ ਉਹਨਾਂ ਨੇ ਫਿਰ ਸਾਡੀ ਪਾਰਟੀ ਦੇ ਮੁਕਾਬਲੇ ਪੇਪਰੇ ਨਹੀਂ ਭਰੇ, ਉਹਨਾਂ ਨੇ ਨੋਮੀਨੇਸ਼ਨ ਜਿਹੜੇ ਕਰਨੇ ਸੀਗੇ ਉਹਨਾਂ ਨੂੰ ਨਹੀਂ ਕੀਤਾ ਤੇ ਸਾਡੀ ਜਿਹੜੀ ਪਾਰਟੀ ਆ ਫਿਰ ਖੜੀ ਜਿੱਤ ਗਈ ਸੀਗੀ। ਬਿਲਕੁਲ ਜੀ, ਬਹੁਤ ਚੰਗੀ ਗੱਲ ਆ। ਮੇਰੇ ਖਿਆਲ ਇਹੋ ਜੀ ਇਹੋ ਜਿਹੀ ਰਵਾਇਤ ਜਿਹੜੀ ਆ ਇਹਨੂੰ ਕਾਇਮ ਰੱਖਣਾ ਚਾਹੀਦਾ ਵਾ, ਇਹਦੇ ਨਾਲ ਬਹੁਤ ਮਸਲੇ। ਮੈਂ ਇਸ ਕਰਕੇ ਕਹਿੰਦਾ ਵੀ ਹਜੇ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹਨਾਂ ਕੋਲ ਮੌਕਾ ਆ ਪੰਜਾਂ ਪਿਆਰਿਆਂ ਨੂੰ ਹਜੇ ਵੀ ਇਹ ਕੇਸ ਦੇ ਦੇਣ। ਸੰਧੂ ਸਾਹਿਬ, ਮੈਂ ਕਹਿੰਦਾ ਭਈ ਸ਼੍ਰੋਮਣੀ ਕਮੇਟੀ ਕੋਲ ਹਜੇ ਵੀ ਮੌਕਾ ਆ ਇਹ ਕੇਸ ਪੰਜਾਂ ਪਿਆਰਿਆਂ ਕੋਲ ਦੇ ਦੇਣ ਦੁਬਾਰਾ ਮੁੜ ਕੇ ਫੇਰ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਆ। ਦੇਖੋ ਪੰਜ ਪਿਆਰੇ ਜਿਹੜੇ ਆ ਨਾ ਇਹ ਇੱਕ ਔਨਗੋਇੰਗ ਇੰਸਟੀਟਿਊਸ਼ਨ ਆ ਇਹ। ਇਨਫੈਕਟ ਕਿਉਂਕਿ ਸਮੇਂ ਦੇ ਨਾਲ ਨਾਲ ਇੱਕ ਬੜੀ ਇੰਟਰਸਟ ਦਿਲਚਸਪ ਗੱਲ ਇਹ ਆ ਵੀ ਪੰਜ ਪਿਆਰੇ ਜਿਹੜੇ ਆ ਸਮੇਂ ਦੇ ਨਾਲ ਨਾਲ ਬਦਲਦੇ ਰਹਿਣਗੇ, ਵੱਖਰੇ ਵੱਖਰੇ ਸੱਜਣ ਜਿਹੜੇ ਆ ਉਹਨਾਂ ਨੂੰ ਇਹ ਮੌਕਾ ਮਿਲੂਗਾ ਔਰ ਉਹ ਉਸ ਵੇਲੇ ਦੇ ਲੋਕਾਂ ਦੀ ਭਾਵਨਾਵਾਂ ਨੂੰ ਸਮਝ ਕੇ ਆਪਣਾ ਫੈਸਲਾ ਲੈਣਗੇ। ਸੋ ਇਸ ਕਰਕੇ ਜ਼ਰੂਰੀ ਹੋ ਜਾਂਦਾ ਵਾ ਵੀ ਉਹਨਾਂ ਦੀ ਭਾਵਨਾ ਦੀ ਆਪਾਂ ਕਦਰ ਕਰੀਏ। ਹੈਰਾਨਗੀ ਦੀ ਗੱਲ ਹੈ, ਅਫਸੋਸ ਦੀ ਗੱਲ ਹੈ ਕਿ SGPC ਨੇ ਪਹਿਲੇ ਦਿਨ ਬਿਨਾਂ ਸੋਚੇ ਸਮਝੇ ਜਦੋਂ ਉਹਨਾਂ ਨੇ ਇਹ ਫੈਸਲਾ ਲਿਆ ਸੀ ਤਾਂ ਉਸ ਵੇਲੇ ਇਹਨਾਂ ਨੂੰ ਇਹ ਗੰਭੀਰਤਾ ਨਾਲ ਮਸਲਾ ਵਿਚਾਰਨਾ ਚਾਹੀਦਾ ਸੀਗਾ ਕਿ ਇੰਨਾ ਗੁੱਸਾ ਹੋ ਗਿਆ ਲੋਕਾਂ ਦਾ। ਇਹ ਜਿਹੜੇ ਪੰਜ ਪਿਆਰੇ ਆ ਜਿਹਨਾਂ ਨੂੰ ਅਸੀਂ ਇੱਕ ਰਸਮੀ ਤੌਰ 'ਤੇ ਰਸਮੀ ਮੌਕਿਆਂ ਵਾਸਤੇ ਰੱਖਿਆ ਸੀਗਾ, ਉਹ ਵੀ ਫੀਲ ਕਰਦੇ ਆ ਵੀ ਇਹ ਜੋ ਹੋ ਰਿਹਾ ਗਲਤ ਹੋ ਰਿਹਾ ਵਾ।
ਸੋ ਇਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਡਿਵੈਲਪਮੈਂਟ ਆ ਜਿਹੜੀ ਮੈਂ ਵੇਖਿਆ ਕਿ ਮੌਜੂਦਾ ਇਤਿਹਾਸ ਦੇ ਵਿੱਚ ਮੈਂ ਪਹਿਲਾਂ ਨਹੀਂ ਸੁਣੀ। ਸੋ ਇਹਦੀ ਕਦਰ ਕਰਦੇ ਹੋਏ ਮੇਰੇ ਖਿਆਲ SGPC ਨੂੰ ਔਰ ਹੁਣ ਅਵਤਾਰ ਸਿੰਘ ਮੱਕੜ ਨੂੰ ਇਹ ਫੈਸਲਾ ਦਿੱਤਾ ਗਿਆ ਵਾ, ਉਹਨਾਂ ਨੂੰ ਇਸ ਮਸਲੇ 'ਚ ਗੰਭੀਰਤਾ ਨਾਲ ਜਾਣਾ ਚਾਹੀਦਾ ਵਾ ਜੇ ਆਪਾਂ ਇਸ ਜਿਹੜਾ ਇਸ ਵੇਲੇ ਜਿਹੜਾ ਸੰਕਟ ਆ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਬਚਿੱਤਰ ਸਿੰਘ ਜੀ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਐਗਜ਼ਾਮਪਲ ਤੁਸੀਂ ਉਦਾਹਰਨ ਸਾਡੇ ਨਾਲ ਸ਼ੇਅਰ ਕੀਤਾ। ਸ਼ਾਇਦ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਆ ਉਹ ਸਾਡੇ ਇਹੋ ਜਿਹੇ ਮਸਲੇ ਜਿਹੜੇ ਆ ਉਹ ਵਾਕਈ ਸੁਲਝਾਉਣ ਦੇ ਵਿੱਚ ਮਦਦ ਕਰ ਸਕਦੇ ਆ। ਦੇਖਦੇ ਆ ਅਗਲੇ ਸੱਜਣ ਸਾਨੂੰ ਕੀ ਵਿਚਾਰ ਦੱਸਣੇ ਚਾਹੁੰਦੇ ਆ। ਹੈਲੋ, ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਪ੍ਰਗਟ ਜੀ, ਸਤਿ ਸ਼੍ਰੀ ਅਕਾਲ। ਇਸੇ ਮੈਂ ਵੀ ਇੱਕ ਥਾਂ ਪੜ੍ਹ ਰਿਹਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪੰਜ ਪਿਆਰਿਆਂ ਦੇ ਨਾਲ ਚੱਲ ਰਿਹਾ ਸੀ ਅਤੇ ਦਾਤੂ ਦੀ ਮਜ਼ਾਰ 'ਤੇ ਉਹਨਾਂ ਆਪਣੇ ਤੀਰ ਨੂੰ ਝੁਕਾ ਕੇ ਮਾੜਾ ਜਿਹਾ ਸਜਦਾ ਕੀਤਾ ਸੀ ਅਤੇ ਪੰਜਾਂ ਪਿਆਰਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਤਨਖਾਹੀਆ ਕਰਾਰ ਦਿੱਤਾ ਸੀ ਅਤੇ ਉਹਨਾਂ ਨੂੰ ਸਜ਼ਾ ਦੇ ਰੂਪ ਤਨਖਾਹ ਲਾਉਂਦੇ ਸੀ ਅਤੇ ਉਹਨਾਂ ਸਵੀਕਾਰ ਕੀਤਾ ਸੀ ਅਤੇ ਉਹਨਾਂ ਪੁੱਛਿਆ ਪੰਜਾਂ ਪਿਆਰਿਆਂ ਵੀ ਤੁਸੀਂ ਗਲਤੀ ਕਰ ਲਏ ਅਤੇ ਸਾਡਾ ਕੀ ਹਾਲ ਹੋਣਾ ਬਾਕੀਆਂ ਦਾ ਜੀ, ਅਤੇ ਉਹਨਾਂ ਗਾੜੀਓਂ ਹੱਸ ਕੇ ਤਨਖਾਹ ਸਵੀਕਾਰ ਕਰਕੇ ਇਹ ਦੱਸਿਆ ਮੈਂ ਵੇਖਿਆ ਵੀ ਤੁਸੀਂ ਜਾਗਦੇ ਜੇ ਕਿ ਸੁੱਤੇ ਜੇ। ਜੀ ਜੀ ਬਿਲਕੁਲ, ਮੇਰੇ ਖਿਆਲ ਇਹੋ ਜਿਹੀ ਨਿਮਰਤਾ ਜਿਹੜੀ ਆ ਜਿਹੜੇ ਸੱਤਾ 'ਚ ਕਾਬਜ਼ ਲੋਕ ਆ ਉਹਨਾਂ ਨੂੰ ਇਹੋ ਜਿਹੀ ਨਿਮਰਤਾ ਜਿਹੜੀ ਆ ਉਹ ਦਿਖਾਉਣੀ ਚਾਹੀਦੀ ਹੈ। ਬਿਲਕੁਲ ਠੀਕ ਹੈ ਜੀ। ਅਤੇ ਦੂਜੀ ਗੱਲ ਮੱਕੜ ਸਾਹਿਬ ਦੀ ਆ ਗਈ ਜਿਹੜੀ ਐਗਜ਼ੀਕਟਿਵ ਦੀ ਕਮੇਟੀ ਦੀ ਮੀਟਿੰਗ ਦੀ ਆ ਜੀ, ਉਹ ਇੱਦਾਂ ਜੀ ਸਰ ਜੀ ਤੁਸੀਂ ਵੇਖੋ ਸ਼੍ਰੋਮਣੀ ਕਮੇਟੀ ਨਹੀਂ ਹੈਗੀ, ਇਹਨਾਂ ਨੂੰ ਤਾਂ ਅਦਾਲਤ ਨੇ ਕਮੇਟੀ ਰਹਿਣ ਹੀ ਨਹੀਂ ਦਿੱਤਾ, ਜਿਹੜੀ ਕਮੇਟੀ ਇਲੈਕਟਿਵ ਕਮੇਟੀ ਮੈਂਬਰ ਚੁਣੇ ਸੀ ਉਹ ਸਾਰੇ ਸਸਪੈਂਡ ਕੀਤੇ ਹੋਏ ਆ। ਨੰਬਰ 2 ਹੁਣ ਇਹ ਗਲਤ ਫੈਸਲੇ ਆਪਣੀ ਮਰਜ਼ੀ ਨਾਲ ਸਰਕਾਰ ਦੀ ਆੜ 'ਚ ਲਈ ਜਾਂਦੇ, ਹੁਣ ਇਹਨਾਂ ਸਕੱਤਰ ਸਾਹਿਬ ਲਾਇਆ ਸੀ ਉਹਨਾਂ ਨੂੰ ਸਸਪੈਂਡ ਕਰਤਾ ਜੀ, ਅੱਧੀ ਕਮੇਟੀ ਵਿੱਚੋਂ ਐਗਜੈਕਟਿਵ ਦੀ ਇਹਨਾਂ ਦੇ ਵੈਸੇ ਹੀ ਨਾਲ ਨਹੀਂ, ਇਹ ਤਾਂ ਜਿੱਦਾਂ ਨਰੈਣੂ ਨਿਹੰਗ ਮੰਥ ਕਰੀ ਜਾਂਦਾ ਇਹ ਫੈਸਲੇ 'ਤੇ ਸਾਰੀ ਕੌਮ ਨੇ ਮੋਰਚੇ ਲਾ ਗਿਆ, ਸਾਰੀ ਕੌਮ ਬਾਹਰ ਆ ਗਈ, ਇਹਨਾਂ ਨੂੰ ਵੇਖਿਓ ਵੀ ਚੁਣ ਚੁਣ ਕੇ ਲੋਕਾਂ ਨੇ ਲਾਉਣਾ ਵਾ ਅਤੇ ਇਹਨਾਂ ਦੇ ਗਲਤ ਫੈਸਲਿਆਂ 'ਤੇ ਇਤਰਾਜ਼ ਸਾਰੀ ਕੌਮ ਨੇ ਕਰਨੇ ਆ ਜੀ। ਬਿਲਕੁਲ ਪ੍ਰਗਟ ਜੀ, ਜਿਹੜੀ ਤੁਸੀਂ ਆਹ ਗੱਲ ਕੀਤੀ ਆ ਕਿ ਇਹ ਚੁਣੀ ਹੋਈ ਕਮੇਟੀ ਹੈ ਹੀ ਨਹੀਂ, ਚੁਣੀ ਹੋਈ ਕਮੇਟੀ ਜਿਹੜੀ ਸੀਗੀ ਉਹਨਾਂ ਨੂੰ ਅਧਿਕਾਰ ਹੀ ਨਹੀਂ ਦਿੱਤੇ ਕੋਰਟ ਨੇ ਕਿ ਉਹ ਫੰਕਸ਼ਨ ਕਰ ਸਕਣ। ਇਨਫੈਕਟ ਇਹ ਮਸਲਾ ਵੀ ਆਪਾਂ ਕਿਸੇ ਦਿਨ ਵਿਚਾਰਾਂਗੇ ਕਿ ਜਿਵੇਂ SGPC ਚੱਲ ਰਹੀ ਆ ਔਰ ਕੋਰਟ ਨੇ ਦਖਲ ਦੇ ਕੇ ਜੋ ਕੀਤਾ ਵਾ ਕੀ ਉਹ ਸਹੀ ਆ, ਕਿਉਂਕਿ ਤੁਸੀਂ ਹੁਣ ਲਗਾਤਾਰ ਬਿਨਾਂ ਚੋਣਾਂ ਦੇ ਹੀ ਇੱਕ ਤਰੀਕੇ ਨਾਲ ਇਹ ਜਿਹੜੀ ਕਮੇਟੀ ਆ ਪੁਰਾਣੀ ਕਮੇਟੀ ਜਿਹੜੀ ਆ ਉਹ ਚੱਲੀ ਜਾ ਰਹੀ ਹੈ। ਮਸਲਾ ਆਪਾਂ ਕਿਸੇ ਦਿਨ ਫਿਰ ਵਿਚਾਰਾਂਗੇ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਪ੍ਰਸਤਾਵ ਇਸ ਮਸਲੇ 'ਤੇ ਆਪਣੇ ਸਾਹਮਣੇ ਆਪਣੇ ਨਾਲ ਸਾਂਝਾ ਕਰਨਾ ਚਾਹੁੰਦੇ। ਹੈਲੋ ਸਾਹਿਬ, ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਗੁਰਬਚਨ ਸਿੰਘ ਮਾਨ ਮਿਸ਼ੀਗਨ ਤੋਂ ਜੀ। ਹਾਂਜੀ ਹਾਂਜੀ ਗੁਰਬਚਨ ਸਿੰਘ ਜੀ, ਸਵਾਗਤ ਹੈ, ਦੱਸੋ ਕੀ ਕਹਿਣਾ। ਮੈਨੂੰ ਲੱਗਦੀ ਹੈ ਇਹਦੇ ਵਿੱਚ ਜੋ ਕੁਛ ਹੋ ਰਿਹਾ ਸੰਧੂ ਸਾਹਿਬ ਉਹ ਇਉਂ ਹੈ ਜੀ ਕਿ ਜਿਹੜੇ ਲੋਕ ਇਸ ਵੇਲੇ ਸੱਤਾ ਵਿੱਚ ਨੇ ਜੀ ਉਹ ਆਪਣਾ ਸਟੇਟਸ ਕਾਇਮ ਰੱਖਣਾ ਚਾਹੁੰਦੇ ਨੇ, ਰਾਈਟ, ਤੇ ਜੋ ਕੁਛ ਉਹ ਕਾਇਮ ਰੱਖਣਾ ਚਾਹੁੰਦੇ ਨੇ ਉਹਦਾ ਐਕਸਪੋਜ਼ਰ ਮੇਰਾ ਖਿਆਲ ਹੈ ਹੁਣ ਆਮ ਸਿੱਖ ਤੱਕ ਇਸ ਲੈਵਲ ਤੱਕ ਪਹੁੰਚ ਗਿਆ ਜੀ। ਉਹਨਾਂ ਨੂੰ ਲੱਗਦਾ ਵੀ ਇਹ ਤਾਂ ਐਵੇਂ ਅਡੰਬਰੀ ਹੈ ਸਾਰੇ ਦਾ ਸਾਰਾ, ਇਹ ਅਸੀਂ ਤਾਂ ਇਹਨਾਂ ਨੂੰ ਪੂਜਣ ਵਾਲੇ ਸਮਝਦੇ ਹਾਂ, ਅਸੀਂ ਇਹਨਾਂ ਨੂੰ ਆਦਰ ਦਿੰਦੇ ਹਾਂ, ਅਸੀਂ ਇਹਨਾਂ ਨੂੰ ਸਤਿਕਾਰ ਦਿੰਦੇ ਹਾਂ, ਪਰ ਜਿਸ ਕਿਸਮ ਦਾ ਇਹ ਢਾਂਚਾ ਚੱਲ ਰਿਹਾ ਹੈ ਇਹ ਤਾਂ ਇੱਕ ਦੂਸਰੇ ਦੇ ਨਾਲ ਉਹਨਾਂ ਨੇ ਹਿਸਾਬ ਕਿਤਾਬ ਬਣਾਇਆ ਹੋਇਆ, ਔਰ ਰਾਜਨੀਤੀ ਜਿਹੜੀ ਹੈਗੀ ਉਹ ਧਰਮ ਦੇ ਉੱਪਰ ਚੜ੍ਹੀ ਹੋਈ ਹੈ, ਜਿਵੇਂ ਚਾਹੀਦਾ ਉਲਟ ਸੀ ਕਿ ਰਾਜਨੀਤੀ ਨੂੰ ਧਰਮ ਜਿਹੜਾ ਹੈਗਾ ਉਹ ਗਾਈਡ ਕਰੇ। ਸੋ ਮੇਰਾ ਖਿਆਲ ਹੈ ਹੁਣ ਇਹ ਜਦੋਂ ਬਾਹਰੋਂ ਪ੍ਰੈਸ਼ਰ ਪੈਂਦਾ ਉਦੋਂ ਇਹ ਥੋੜ੍ਹਾ ਬਹੁਤਾ ਉਹਦੇ ਵਿੱਚ ਗਿਵ ਐਂਡ ਟੇਕ ਕਰਦੇ ਹੈਗੇ ਨੇ ਵੀ ਚਲੋ ਇੰਨਾ ਕੁ ਕਰ ਲਓ
ਤੇ ਮਿਨੀਮਮ ਕਰੋ ਤਾਂ ਕਿ ਸਾਡਾ ਇਹ ਜਿਹੜਾ ਬਣਿਆ ਬਣਾਇਆ ਢਾਂਚਾ ਇਹਦੇ ਵਿੱਚ ਫਰਕ ਨਾ ਪਵੇ। ਉਹ ਹੁਣ ਜਿੰਨਾ ਯਤਨ ਉਹਨੂੰ ਉਹਦੇ ਨਾਲ ਜੱਫਾ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ, ਮੇਰਾ ਖਿਆਲ ਓਨਾ ਹੀ ਰੋਹ ਉਹਨਾਂ ਦੇ ਖਿਲਾਫ ਵੱਧਦਾ ਜਾ ਰਿਹਾ ਹੈ। ਔਰ ਉਹ ਵੱਧਦਾ ਹੋਇਆ ਜਿਹੜਾ ਰੋਹ ਹੈ ਉਹ ਇਹਨੂੰ ਇਹ ਪਸੰਦ ਵੀ ਇਹ ਉਹਨਾਂ ਨੂੰ ਨਹੀਂ ਕਰਦੇ, ਪਰ ਮੈਨੂੰ ਲੱਗਦੀ ਹੈ ਉਹ ਇਹਨਾਂ ਦੇ ਵੱਸ ਤੋਂ ਬਾਹਰ ਦੀ ਗੱਲ ਹੈ। ਹੁਣ ਜਿਵੇਂ ਉਹਨਾਂ ਨੇ ਸਰਬੱਤ ਖਾਲਸੇ ਦੀ ਜਿਹੜੀ ਇਕੱਤਰਤਾ ਕੀਤੀ ਹੋਈ ਹੈ, ਜੇ ਕੱਲ੍ਹ ਨੂੰ ਉਹਦੇ ਵਿੱਚ ਭਰਵਾਂ ਇਕੱਠ ਹੋ ਜਾਂਦਾ ਹੈਗਾ ਅਤੇ ਉਹ ਫੈਸਲਾ ਕਰਦੇ ਹੈਗੇ ਨੇ, ਫਿਰ ਇਹਨਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਹੈ ਮੇਰਾ ਖਿਆਲ ਹੋਰ ਵੀ ਬੜੀ ਹਾਸੋਹੀਣੀ ਹੋ ਜਾਏਗੀ। ਜਿੱਥੋਂ ਤੱਕ ਇਹ ਪੰਜ ਪਿਆਰਿਆਂ ਦੀ ਗੱਲ ਦਾ ਸਵਾਲ ਹੈ, ਮੇਰਾ ਖਿਆਲ ਹੈ ਪੰਜ ਪਿਆਰਿਆਂ ਦੀ ਜੇ ਹਿਸਟੋਰਿਕ ਹਸਤੀ ਜੀ ਦਾ ਤੁਸੀਂ ਜ਼ਿਕਰ ਕਰ ਬੈਠੇ ਹੋ, ਜੇ ਉਸ ਗੱਲ ਵੀ ਨਹੀਂ ਵੇਖਿਆ ਜਾਏ ਤਾਂ ਪੰਜ ਪਿਆਰੇ ਹੀ ਸੁਪਰੀਮ ਲੱਗਦੇ ਨੇ, ਕਿਉਂਕਿ ਉਹ ਕਿਸੇ ਬਣੇ ਹੋਏ ਸਿਸਟਮ ਦਾ ਹਿੱਸਾ ਨਹੀਂ, ਉਹ ਆਪਣੀ ਜੋ ਬਣਦੀ ਹੋਈ ਰਾਇ ਹੈ ਉਹ ਦੇਣਾ ਚਾਹੁੰਦੇ ਨੇ ਅਤੇ ਉਹ ਲੋਕਾਂ ਦੀ ਰਾਇ ਹੈ। ਲੇਕਿਨ ਇਹ ਜਿਹੜੇ ਸਿਸਟਮ ਨੂੰ ਚਲਾਉਣ ਵਾਲੇ ਨੇ, ਜਿਹੜੇ ਇਹਦੇ ਵਿੱਚ ਉਸ ਗੱਲ ਨੂੰ ਸਟੇਟਸ ਕੋ ਦੇ ਵਿੱਚ ਇੰਟਰਸਟਿਡ ਨੇ, ਇਹ ਬਿਲਕੁਲ ਨਹੀਂ ਚਾਹੁੰਦੇ ਵੀ ਕੋਈ ਇਹੋ ਜਿਹੀ ਗੱਲ ਹੋ ਜਾਵੇ ਤਾਂ ਕੱਲ੍ਹ ਨੂੰ ਤਾਂ ਜੀ ਸਾਨੂੰ ਵੀ ਚੱਲਦਾ ਕਰਨਗੇ। ਸੋ ਮੈਨੂੰ ਲੱਗਦੀ ਹੈ ਇਹ ਜਿਹੜੀ ਜੱਕੋ ਤੱਕੀ ਵਾਲਾ ਕੰਮ ਜਿਹੜਾ ਹੈਗਾ ਉਹ ਇਹਨਾਂ ਨੂੰ ਪੁੱਠਾ ਪਊਗਾ। ਲੇਕਿਨ ਮੈਨੂੰ ਲੱਗਦਾ ਜਿੱਤ ਤਾਂ ਹੁਣ ਇਸ ਗੱਲ ਦੀ ਹੋਣੀ ਹੈ ਵੀ ਸੱਚ ਜਿਹੜਾ ਹੈਗਾ ਹੁਣ ਉਹ ਸਾਹਮਣੇ ਆਊਗਾ ਅਤੇ ਇਹਨਾਂ ਨੂੰ ਉਹ ਐਕਸੈਪਟ ਵੀ ਕਰਨਾ ਪਊਗਾ। ਉਹਦੇ ਲਈ ਥੋੜ੍ਹਾ ਚਿਰ ਲੱਗ ਸਕਦਾ, ਪਰ ਮੇਰਾ ਖਿਆਲ ਹੈ ਵੀ ਇਹ ਉਹ ਪੁਰਾਣੀ ਗੱਲ ਬਣੀ ਨਹੀਂ ਲਿਜਾ ਸਕਦੇ ਜਿੱਥੇ ਇਹਨੂੰ ਵਾਪਸ ਲੈ ਕੇ ਜਾਣਾ ਚਾਹੁੰਦੇ ਨੇ। ਬਿਲਕੁਲ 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 ਮਾਨ ਸਾਹਿਬ, ਜੋ ਤੁਸੀਂ ਕਿਹਾ ਬਿਲਕੁਲ ਸਹੀ ਕਿਹਾ ਕਿ ਲੋਕ ਇੰਨਾ ਆਦਰ ਅਤੇ ਸਤਿਕਾਰ ਇਹਨਾਂ ਲੋਕਾਂ ਦਾ ਕਰਦੇ ਸੀ, ਪਰ ਹੁਣ ਸਡਨਲੀ ਜਿਵੇਂ ਇਹਨਾਂ ਨੇ ਫੈਸਲੇ ਲਏ ਆ ਉਹਦੇ ਕਰਕੇ ਬਹੁਤ ਲੋਕਾਂ ਦਾ ਗੁੱਸਾ ਵਾ। ਗੁੱਸਾ ਇਸ ਹੱਦ ਤੱਕ ਆ, ਇਹ ਕੋਈ ਇਹ ਨਹੀਂ ਕਿ ਜਿਵੇਂ ਆਮ ਲੋਕਾਂ ਦੇ ਚੁਣੇ ਹੋਏ ਪੰਜ ਪਿਆਰੇ ਆ, ਇਹ SGPC ਨੇ ਆਪ ਅਪੁਆਇੰਟ ਕੀਤੇ ਸੀਗੇ ਰਸਮੀ ਕੰਮਾਂ ਵਾਸਤੇ, ਔਰ ਉਹ ਪੰਜ ਪਿਆਰੇ ਹੀ ਫੀਲ ਕਰਦੇ ਆ ਵੀ ਕੌਮ ਦੀ ਆਹ ਫੀਲਿੰਗ ਆ, ਆਹ ਭਾਵਨਾਵਾਂ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ SGPC ਦੇ ਆਪਣੇ ਇੰਪਲੋਈਜ਼ ਜਿਹੜੇ ਆ ਉਹ ਹੁਣ ਇਹ ਫੀਲ ਕਰਨ ਲੱਗ ਪਏ ਆ। ਸੋ ਇਹ ਬਹੁਤ ਜ਼ਰੂਰਤ ਵਾਲੀ ਜਿਹੜਾ ਕੰਮ ਕੀਤਾ ਵਾ ਜਿਹੜੇ ਪੰਜ ਪਿਆਰੇ ਨੇ, ਕਿਉਂਕਿ ਉਹਨਾਂ ਨੂੰ SGPC ਨੇ ਹੀ ਉਹਨਾਂ ਨੂੰ ਨਿਯੁਕਤ ਕੀਤਾ ਸੀਗਾ, ਔਰ ਹੁਣ ਉਹਨਾਂ ਨੂੰ ਬਰਖਾਸਤ ਕਰਕੇ ਉਹਨਾਂ ਦੀ ਇੱਧਰ ਉੱਧਰ ਪੋਸਟਿੰਗਸ ਕਰਤੀਆਂ ਵਾ। ਸੋ ਜੇ ਉਹ ਬੰਦੇ ਇਹ ਜ਼ਰੂਰਤ ਕਰਕੇ ਕਰ ਸਕਦੇ ਆ, ਮੈਂ ਸੋਚਦਾ ਵਾਂ ਵੀ ਇਹ ਕਿੰਨਾ ਕੁ ਗੁੱਸਾ ਵਾ ਲੋਕਾਂ ਦਾ ਇਸ ਪਿੱਛੇ, ਔਰ ਇਸ ਗੁੱਸੇ ਨੂੰ ਮੇਰੇ ਖਿਆਲ ਉਹਦੀ ਪਹਿਚਾਣ ਕਰਨੀ ਚਾਹੀਦੀ ਆ ਸਾਡੇ ਇਹਨਾਂ ਜਥੇਦਾਰਾਂ ਨੂੰ ਔਰ SGPC ਨੂੰ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ ਹੈਲੋ, ਸ਼ਾਇਦ ਭਾਈ ਸਾਹਿਬ ਤੁਸੀਂ ਔਨ ਏਅਰ ਜੇ ਤੁਸੀਂ ਪਿਆਚ ਜੇ ਆਪਣੀ ਗੱਲ ਕਹੋ। ਹੈਲੋ, ਸ਼ਾਇਦ ਕਾਲ ਉਹਨਾਂ ਨੂੰ ਮੇਰੀ ਆਵਾਜ਼ ਸ਼ਾਇਦ ਨਹੀਂ ਸੁਣ ਰਹੀ, ਕੋਈ ਪ੍ਰੋਬਲਮ ਲੱਗਦੀ, ਤਕਨੀਕੀ ਪ੍ਰੋਬਲਮ ਲੱਗਦੀ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸੁਖਬੀਰ ਅਟਵਾਲ। ਹਾਂਜੀ ਸੁਖਬੀਰ ਜੀ, ਸਤਿ ਸ਼੍ਰੀ ਅਕਾਲ। ਮੈਂ ਤਾਂ ਬੜਾ ਗੁੰਝਲਦਾਰ ਮਸਲਾ ਬਣੀ ਜਾ ਰਿਹਾ ਜੀ, ਇਹ ਛੋਟ ਗੁੰਝਲਾ ਨਾ ਪਾਈਏ ਜੀ, ਇਹਨੂੰ ਥੋੜਾ ਸਿੱਧਾ ਸਿੱਧਾ ਰੱਖੀਏ ਜੀ। ਜਿਵੇਂ ਕਿ ਪੰਜ ਪਿਆਰਿਆਂ ਨੇ ਜੀ ਅੱਜ ਤੁਹਾਡੇ ਹਿਸਾਬ ਦੇ ਨਾਲ 23 ਨੂੰ ਉੱਥੇ ਮੀਟਿੰਗ ਸੱਦੀ ਹੈਗੀ ਅਕਾਲ ਤਖ਼ਤ ਵਿੱਚ ਜੀ, ਜਿੱਥੇ ਜਥੇਦਾਰਾਂ ਨੂੰ ਸੱਦਿਆ ਹੈਗਾ ਆਪਣੀ ਐਕਸਪਲੇਨੇਸ਼ਨ ਦੇਣ ਲਈ ਕਿ ਇਹ ਨਹੀਂ ਫੈਸਲਾ ਇਹ ਕਿੱਦਾਂ ਕੀਤਾ ਸੀ ਜੇ ਤੋਂ ਸਾਡਾ ਬਵਾਲ ਸ਼ੁਰੂ ਹੋਇਆ ਜੀ, ਤੇ ਜਥੇਦਾਰਾਂ ਸੋਰੀ ਪੰਜ ਪਿਆਰਿਆਂ ਨੂੰ ਆਪਣੀ ਮੀਟਿੰਗ ਕਰਕੇ ਜੇ ਤਾਂ ਉਹ ਆਉਂਦੇ ਹੈਗੇ ਆ ਜਥੇਦਾਰ ਤਾਂ ਉਹਨਾਂ ਦੀ ਗੱਲ ਸੁਣ ਕੇ ਕੋਈ ਨਿਰਣਾ ਲੈਣਾ ਚਾਹੀਦਾ, ਜੇ ਉਹ ਨਹੀਂ ਆਉਂਦੇ ਤਾਂ ਉਹਨਾਂ ਨੂੰ ਆਪਣੇ ਇੱਕ ਲਾਅ ਦੇ ਹਿਸਾਬ ਨਾਲ ਪੰਜਾਬ ਗੁਰਦੁਆਰਾ ਐਕਟ 1925
ਦੇ ਹਿਸਾਬ ਦੇ ਨਾਲ ਇਹ ਪਤਿਤ ਸਿੱਖ ਡਿਕਲੇਅਰ ਕਰ ਦੇਣਾ ਚਾਹੀਦਾ। ਸੁਖਬੀਰ ਅਤਵਾਲ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਜੇ ਇਸ ਐਕਟ ਦੇ, ਐਕਟ ਦੇ ਵਿੱਚ ਇਹੋ ਜਿਹੀ ਚੀਜ਼ ਦੀ ਕੋਈ ਜ਼ਿਕਰ ਹੈ ਜੇ ਇਹੋ ਜਿਹੀ ਘਟਨਾ ਹੋਈ ਆ? ਨਹੀਂ, ਪਹਿਲਾਂ ਕਦੇ ਲੋੜ ਹੀ ਨਹੀਂ ਪਈ ਹੋਈ ਆ, ਹੁਣ ਹੈ ਤਾਂ ਹੁਣ ਇਹ ਕਰਨਾ ਚਾਹੀਦਾ ਇਹਨਾਂ ਨੂੰ। ਦੂਜਾ ਗੱਲ ਹੈਗੀ ਮੱਕੜ ਸਾਹਿਬ ਦੀ ਜੀ। ਮੱਕੜ ਸਾਹਿਬ ਮੈਨੂੰ ਯਾਦ ਆ ਕਿ ਥੋੜੇ ਸਾਲ ਪਹਿਲਾਂ ਕਹਿੰਦੇ ਸੀ ਮੇਰੇ ਨਾਂ ਦੇ ਪਿੱਛੇ ਮੱਕੜ ਨਾ ਲਾਇਆ ਕਰੋ ਜੀ, ਮੇਰੇ ਮਾਂ ਦੇ ਪਿੱਛੇ ਮੱਕੜ ਨਾ ਲਾਇਆ ਕਰੋ। ਹੁਣ ਫਿਰ ਆਪਣਾ ਕਰਨ ਲੱਗ ਪਿਆ ਮੱਕੜ। ਤੇ ਐਨੀਵੇ, ਇਸ ਸਿਲਸਿਲੇ ਵਿੱਚ ਇਹਨੀ ਕੱਲ੍ਹ ਦੀ ਮੀਟਿੰਗ ਵਿੱਚ ਕਿਹਾ ਕਿ ਮੈਨੂੰ ਦੋ ਦਿਨ ਦਾ ਮੈਂ ਟਾਈਮ ਲਾਊਂਗਾ। ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ, ਇਹਨਾਂ ਦੀ ਕਮੇਟੀ ਨੇ ਇਹਨੂੰ ਆਥੋਰਾਈਜ਼ ਕੀਤਾ ਕਿ ਦੋ ਦਿਨ ਦੇ ਵਿੱਚ ਤੁਸੀਂ ਫੈਸਲਾ ਕਰੋ ਕਿ ਪੰਜ ਪਿਆਰਿਆਂ ਦਾ ਕਿੱਦਾਂ ਕਰਨਾ ਹੈਗਾ ਗਾ। ਤੇ ਇਹਨਾਂ ਦੋ ਦਿਨ ਦਾ ਟਾਈਮ ਦੇ ਕੇ, ਮਤਲਬ ਕਿ ਕੱਲ੍ਹ ਨੂੰ ਜਿਹੜਾ ਹੈਗਾ ਕਿ 24 ਤਰੀਕ ਨੂੰ ਤੱਕ ਇਹਨਾਂ ਨੂੰ ਟਾਈਮ ਦੇ ਕੇ 25 ਤਰੀਕ ਨੂੰ ਫਿਰ ਪੰਜ ਪਿਆਰਿਆਂ ਨੂੰ ਮੀਟਿੰਗ ਕਰਨੀ ਚਾਹੀਦੀ ਹੈ, ਜਿੱਥੇ ਮੱਕੜ ਸਾਹਿਬ ਦਾ ਫੈਸਲਾ ਕਰਨਗੇ ਉਹਨਾਂ ਦੇ ਨਾਲ ਕਿੱਦਾਂ ਸੁਲਝਣਾ। ਸੁਖਬੀਰ ਜੀ, ਮਸਲਾ ਵਾਕਈ ਜਿਵੇਂ ਤੁਸੀਂ ਆਪੇ ਕਿਹਾ ਵੀ ਥੋੜ੍ਹਾ ਗੁੰਝਲਦਾਰ ਹੋ ਗਿਆ, ਕਿਉਂਕਿ 23 ਤਰੀਕ ਜਿਹੜੀ ਆ ਅੱਜ ਇੱਥੇ ਸਾਡੇ ਜਿਹੜੀ 23 ਤਰੀਕ ਆ, ਜਿਹੜੇ ਪੰਜ ਪਿਆਰੇ ਉਹਨਾਂ ਨੇ ਇਹਨਾਂ ਨੂੰ ਤਲਬ ਕੀਤਾ ਵਾ। ਸੋ ਅੱਜ ਕੀ ਡਿਵੈਲਪਮੈਂਟ ਹੁੰਦੀ ਆ ਇਹਦੇ 'ਤੇ ਬਹੁਤ ਕੁਝ ਮੁਨਸਰ ਆ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਜਿਹੜੇ ਅਧਿਕਾਰ ਅਵਤਾਰ ਸਿੰਘ ਨੂੰ ਦਿੱਤੇ ਆ ਉਹਨਾਂ ਦਾ ਅਧਿਕਾਰਾਂ ਦਾ ਕੀ ਬਣਦਾ ਔਰ ਉਹਨਾਂ ਨੂੰ ਕਿਵੇਂ ਇਸਤੇਮਾਲ ਕਰਦੇ ਆ, ਕਿਉਂਕਿ ਡਿਵੈਲਪਮੈਂਟਸ ਬਹੁਤ ਤੇਜ਼ੀ ਨਾਲ ਹੋ ਰਹੀਆਂ ਵਾ। ਬਾਕੀ ਤੁਸੀਂ ਮੱਕੜ ਸਾਹਿਬ ਦੀ ਗੱਲ ਕਹੀ ਵੀ ਉਹ ਜਿਹੜਾ ਪਿੱਛੇ ਸਰਨਾਵਾ ਲਾਉਂਦੇ ਜਿਹੜਾ, ਉਹ ਮੇਰਾ ਖਿਆਲ ਆ ਕਿ ਕਿਉਂਕਿ ਪਹਿਲੋਂ ਨਾਂ ਉਹਨਾਂ ਦਾ ਲਿਖਦੇ ਰਹੇ ਆ ਅਵਤਾਰ ਸਿੰਘ ਮੱਕੜ, ਸੋ ਕਈ ਵਾਰ ਭਾਵੇਂ ਉਹ ਆਪ ਆਪਣੇ ਨਾਂ ਦੇ ਨਾਲ ਮੱਕੜ ਨਾਂ ਵੀ ਲਾਉਣ, ਆਪਣੇ ਆਪ ਹੀ ਮੀਡੀਆ ਜਾਂ ਹੋਰ ਲੋਕ ਜਿਹੜੇ ਆ ਉਹ ਉਹਨਾਂ ਨੂੰ ਉਸ ਤਰ੍ਹਾਂ ਪੁਕਾਰਦੇ ਆ। ਮੇਰਾ ਨਹੀਂ ਖਿਆਲ ਕਿ ਉਹਨਾਂ ਨੇ ਆਪ ਕਿਹਾ ਵਾ ਵੀ ਮੇਰਾ ਹੁਣ ਮੈਨੂੰ ਮੱਕੜ ਵੱਲੋਂ ਤੁਸੀਂ ਜਾਣੋ, ਉਹ ਤਾਂ ਆਪਣੇ ਆਪ ਨੂੰ ਸ਼ਾਇਦ ਅਵਤਾਰ ਸਿੰਘ ਹੀ ਕਹਿੰਦੇ ਆ। ਖੈਰ ਇਹਦੇ ਬਾਰੇ ਪੂਰੀ ਆਪਾਂ ਨੂੰ ਗੱਲ ਨਹੀਂ ਹੈ, ਪਰ ਵੈਸੇ ਵੀ ਇਹ ਕੋਈ ਬਹੁਤ ਹੀ ਇੰਪੋਰਟੈਂਟ ਹੈ ਇਸ ਵੇਲੇ ਇਹ ਜਿਹੜੀ ਗੱਲ ਹੈ, ਜਿਹੜੀ ਹੋਰ ਜ਼ਿਆਦਾ ਇੰਪੋਰਟੈਂਟ ਮਸਲੇ ਆ। ਦੇਖਦੇ ਹਾਂ ਵੀ ਇਸ ਮਸਲੇ 'ਤੇ ਕੀ ਵਿਚਾਰ ਫਾਈਨਲੀ ਅੱਜ ਕੀ ਪੰਜ ਪਿਆਰੇ ਕੀ ਫੈਸਲਾ ਕਰਦੇ ਆ, ਔਰ ਉਸ ਤੋਂ ਬਾਅਦ ਫਿਰ ਦੇਖਾਂਗੇ ਕਿ ਮੱਕੜ ਸਾਹਿਬ ਜਿਹੜੇ ਆ ਸਰਦਾਰ ਅਵਤਾਰ ਸਿੰਘ ਮੱਕੜ ਉਹ ਇਹਦੇ 'ਤੇ ਕੀ ਫੈਸਲਾ ਲੈਂਦੇ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਇਹ ਮਸਲਾ ਜਿਹੜਾ ਇਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਔਰ ਪੰਜ ਪਿਆਰਾਂ ਦਾ ਜਿਹੜਾ ਮਸਲਾ ਬਣਿਆ ਵਾ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਵਿਚਾਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਕਮਲ ਸੰਧੂ ਤੁਹਾਡੀ ਸੇਵਾ ਦੇ ਵਿੱਚ ਇਹ ਪ੍ਰੋਗਰਾਮ ਪੇਸ਼ ਕਰ ਰਿਹਾ ਵਾਂ। ਅਸੀਂ ਵਿਚਾਰ ਰਹੇ ਹਾਂ ਇਸ ਵੇਲੇ ਮਸਲਾ ਕਿ ਅਕਾਲ ਤਖਤ ਜਥੇਦਾਰ ਜਿਹੜੇ ਆ ਉਹਨਾਂ ਨੂੰ ਪੰਜ ਪਿਆਰੇ ਤਲਬ ਕਰ ਸਕਦੇ ਆ, ਜਿਵੇਂ ਪੰਜ ਪਿਆਰਿਆਂ ਨੇ ਅਕਾਲ ਤਖਤ ਦੇ ਪੰਜ ਪਿਆਰਿਆਂ ਨੂੰ ਤਲਬ ਕੀਤਾ ਵਾ, ਕੀ ਉਹ ਜਿਹੜੇ SCPC ਕਹਿ ਰਹੀ ਆ ਔਰ ਅਕਾਲ ਤਖਤ ਦੇ ਜਥੇਦਾਰ ਕਹਿ ਰਹੇ ਆ ਕਿ ਪੰਜ ਪਿਆਰਿਆਂ ਕੋਲ ਇਹੋ ਜਿਹੀ ਕੋਈ ਪਾਵਰ ਨਹੀਂ ਕਿ ਉਹਨਾਂ ਨੂੰ ਉਹ ਤਲਬ ਕਰ ਸਕਣ, ਇਸ ਮਸਲੇ 'ਤੇ ਅਸੀਂ ਤੁਹਾਡੇ ਵਿਚਾਰ ਵੀ ਜਾਣਨੇ ਚਾਹਾਂਗੇ। ਮੇਰਾ ਆਪਣਾ ਖਿਆਲ ਹੈ ਕਿ ਇਸ ਮਸਲੇ ਦਾ ਹੱਲ ਹੁਣ ਇਸ ਵੇਲੇ ਜੋ ਹਾਲਾਤ ਬਣ ਗਏ ਆ ਸਿਰਫ ਤਖਤ ਦੇ ਜਥੇਦਾਰਾਂ ਵੱਲੋਂ ਅਸਤੀਫਾ ਵਾ, ਇਸ ਤੋਂ ਬਾਅਦ ਉਹ ਅਸਤੀਫਾ ਦੇਣ, ਇਸ ਤੋਂ ਬਾਅਦ ਅਕਾਲ ਤਖਤ ਸੰਸਥਾ ਅਤੇ ਇਸ ਦੇ ਜਥੇਦਾਰਾਂ ਦੀ ਨਿਯੁਕਤੀ ਅਤੇ ਉਹਨਾਂ ਦੀ ਭੂਮਿਕਾ ਉੱਪਰ ਮੇਰਾ ਖਿਆਲ ਇੱਕ ਬੜੇ ਵੱਡੇ ਪੱਧਰ 'ਤੇ ਵਿਚਾਰ ਵਟਾਂਦਰੇ ਦੀ ਲੋੜ ਹੈ। ਜੇ ਇਹ ਨਾ ਕੀਤਾ ਗਿਆ ਤਾਂ ਮੌਜੂਦਾ ਸੰਕਟ ਮੇਰੇ ਹਿਸਾਬ ਨਾਲ ਹੋਰ ਵੀ ਗੰਭੀਰ ਹੋ ਸਕਦਾ ਵਾ। ਦੇਖਦੇ ਹਾਂ ਬਾਕੀ ਸੱਜਣ ਜਿਹੜੇ ਆ ਉਹ ਇਸ ਵਿਚਾਰ ਦੇ ਨਾਲ ਸਹਿਮਤ ਨੇ ਕਿ ਨਹੀਂ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੀ ਗੁਰਫਤਿਹ ਜੀ, ਕੌਣ ਬੋਲ ਰਹੇ ਭਾਈ ਸਾਹਿਬ? ਮੈਂ ਪਰਮਜੀਤ ਸਿੰਘ ਸੰਧੂ ਬੋਲਦਾ ਵੀਰ ਜੀ, ਬ੍ਰਮਟਨ ਤੋਂ। ਪਰਮਜੀਤ ਸਿੰਘ ਸੰਧੂ, ਹਾਂਜੀ, ਖਰੀਦੀ ਲੇਕਿਨ ਨੰਬਰ ਨਹੀਂ ਲੱਗ ਰਿਹਾ ਸੀ। ਹਾਂਜੀ ਹਾਂਜੀ ਹਾਂਜੀ, ਮੇਰੇ ਖਿਆਲ ਤੁਹਾਡੀ ਇੱਕ ਦੋ ਵਾਰੀ ਈਮੇਲ ਵੀ ਆਈ ਹੈ। ਹਾਂਜੀ ਪਰਮਜੀਤ ਜੀ, ਹਾਂਜੀ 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 ਵੀਰ ਜੀ, ਤੇ ਮਾਹੌਲ ਇੰਨਾ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਨਾ, ਡੇ ਬਾਈ ਡੇ ਵੱਧਦੇ ਜਾ ਰਿਹਾ, ਬਹੁਤ ਜ਼ਿਆਦਾ ਚਿੰਤਕ ਵਿਸ਼ਾ ਹੋ ਗਿਆ ਹੈ ਜੀ। ਬਿਲਕੁਲ, ਅਸੀਂ ਤੇ ਪਰਮਾਤਮਾ ਅੱਗੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਆ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ,
ਇਹਨਾਂ ਨੂੰ ਕੋਈ ਇੰਨੀ ਸਮਰਥ ਬਖਸ਼ੇ ਕਿ ਆਪਣੀ ਘੱਟੋ ਘੱਟ ਅੰਤਰ ਆਤਮਾ ਤੋਂ ਕੋਈ ਸੁਹਿਰਦਤਾ ਦੇ ਨਾਲ ਕੋਈ ਏਦਾਂ ਦਾ ਫੈਸਲਾ ਲੈਣ, ਆਪਣੀ ਈਗੋ ਛੱਡ ਕੇ, ਤਾਂ ਹੀ ਕੋਈ ਮਸਲੇ ਦਾ ਹੱਲ ਹੋ ਸਕਦਾ, ਨਹੀਂ ਤਾਂ ਅਦਰਵਾਈਜ਼ ਤੇ ਮਾਹੌਲ ਇੰਨਾ ਖਰਾਬ ਹੋ ਰਿਹਾ ਡੇ ਬਾਈ ਡੇ। ਕਿਉਂਕਿ ਇਹਨਾਂ ਲੋਕਾਂ ਦੀ ਨਜ਼ਰ ਦੇ ਵਿੱਚ ਤੇ ਪੰਜ ਪਿਆਰੇ ਸਿਰਫ ਇੱਕ ਇੰਪਲਾਈ ਹੈ ਜੀ। ਇਹਨਾਂ ਨੇ ਆਪਣੀ ਵੀ ਇੰਨੀ ਜਿੱਦਾਂ ਦਾ ਇੱਕ ਹੁੰਦੀ ਸੀ ਦਿਲ ਦੇ ਵਿੱਚ ਰਿਸਪੈਕਟ, ਉਹ ਖਤਮ ਕਰਾ ਲਈ ਇਹਨਾਂ ਨੇ ਜੀ ਜੀ ਜੀ। ਤੇ ਜਿੰਨਾ ਉਨਾ ਜ਼ਿਆਦਾ ਹੋਰ ਵਧ ਰਿਹਾ ਜੀ ਪ੍ਰੋਗਰਾਮ। ਬਿਲਕੁਲ, ਪਰਮਾਤਮਾ ਇਹਨਾਂ ਨੂੰ ਜਲਦੀ ਤੋਂ ਜਲਦੀ ਕੋਈ ਸਮਰਥ ਬਖਸ਼ੇ ਤਾਂ ਕਿ ਇਹ ਕੋਈ ਆਪਣੇ ਰਿਜ਼ਾਈਨ ਦੇ ਕੇ ਜਾਂ ਜੋ ਜਿਸ ਤਰੀਕੇ ਨਾਲ ਵੀ ਛੱਡ ਦੇਣ ਸੰਗਤ ਦੇ ਉੱਪਰ, ਵੀ ਜੋ ਸੰਗਤ ਫੈਸਲਾ ਕਰੇ ਉਸ ਹਿਸਾਬ ਨਾਲ ਇਹਨਾਂ ਨੂੰ ਮੰਨ ਲੈਣਾ ਚਾਹੀਦਾ। ਬਿਲਕੁਲ, ਇਹ ਜੋ ਤੁਸੀਂ ਕਹਿ ਰਹੇ ਜੀ ਪਰਮਜੀਤ ਜੀ, ਮੇਰੇ ਖਿਆਲ ਇਹੋ ਹੀ ਆਸ ਤੇ ਅਰਦਾਸ ਮੇਰੇ ਖਿਆਲ ਬਹੁਤ ਸਾਰੇ ਲੋਕ ਹੋਰ ਵੀ ਕਰ ਰਹੇ ਆ। ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਕੱਢ ਕੇ, ਮੈਨੂੰ ਪਤਾ ਵਾ ਬਿਜ਼ੀ ਵੀਕਐਂਡ ਆ, ਵੀਕਐਂਡ ਹਾਲੇ ਆਇਆ ਨਹੀਂ ਆ, ਬਿਜ਼ੀ ਵੀਕ ਆ, ਔਰ ਉਸ ਬਿਜ਼ੀ ਵੀਕ ਦੇ ਵਿੱਚ ਹੀ ਤੁਸੀਂ ਆਪਣਾ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਸਾਡੇ ਅਗਲੇ ਸੱਜਣ ਜਿਹੜੇ ਆ ਉਹ ਕੀ ਕਹਿਣਾ ਚਾਹੁੰਦੇ। ਹੈਲੋ। ਹੈਲੋ, ਹਾਂਜੀ ਭਾਈ ਸਾਹਿਬ। ਵਾਹਿਗੁਰੂ ਖਾਲਸਾ ਭਾਈ ਫਤਿਹ ਜੀ, ਮੈਂ ਦਵਿੰਦਰ ਬੋਲ ਰਿਹਾ ਸਿਆਟਲ ਅਮਰੀਕਾ ਤੋਂ। ਗੁਰਫਤਿਹ ਜੀ, ਦਵਿੰਦਰ ਜੀ ਕਿੱਥੋਂ, ਸਿਆਟਲ ਤੋਂ? ਹਾਂਜੀ ਹਾਂਜੀ। ਦਵਿੰਦਰ ਜੀ, ਕਿੰਨੀ ਕੁ ਦੇਰ ਹੋ ਗਈ ਸਿਆਟਲ ਗਿਆ ਨੂੰ ਤੁਹਾਨੂੰ? ਮੈਨੂੰ 10 ਸਾਲ ਹੋ ਗਏ ਜੀ ਇੱਥੇ। ਇਹਦਾ ਮਤਲਬ ਹੈ ਹਾਲੇ ਵੀ ਤੁਸੀਂ ਪੰਜਾਬ ਦੇ ਮਸਲਿਆਂ ਤੇ ਪੂਰਾ ਧਿਆਨ ਰੱਖ ਰਹੇ ਜੇ। ਹਾਂ, 10 ਸਾਲ ਸਿਆਟਲ ਹੋ ਗਏ ਮੈਨੂੰ ਆਇਆ ਨੂੰ, ਇੱਥੋਂ 16-17 ਸਾਲ ਹੋ ਗਏ ਜੀ। ਵੈਸੇ ਤਾਂ ਇਹ ਜਿਹੜਾ ਮਸਲਾ ਵਾ ਇਹ ਸਿਰਫ ਪੰਜਾਬ ਦਾ ਮਸਲਾ ਹੈ ਹੀ ਨਹੀਂ, ਇਹ ਮੇਰੇ ਖਿਆਲ ਸਾਰਾ ਸਮੁੱਚੀ ਸਿੱਖ ਕੌਮ ਦਾ ਮਸਲਾ ਵਾ, ਸਾਰੇ ਆਪਣੇ ਜਿੱਥੇ ਵੀ ਪੰਜਾਬੀ ਵੱਸਦੇ ਆ ਉਹਨਾਂ ਦਾ ਮਸਲਾ। ਹਾਂਜੀ ਦਵਿੰਦਰ ਜੀ, ਦੱਸੋ ਇਸ ਮਸਲੇ 'ਤੇ ਤੁਹਾਡੇ ਕੀ ਪ੍ਰਸਤਾਵ ਆ, ਕੀ ਵਿਚਾਰ ਆ? ਮੇਰਾ ਵਿਚਾਰ ਇਹ ਹੈ ਜੀ, ਮੈਂ ਦੋ ਪੁਆਇੰਟ ਲੈਣੇ ਆ। ਟੈਕਨੀਕਲੀ ਜਦੋਂ ਕੋਈ ਮਸਲਾ ਇੰਨਾ ਉਲਝ ਜਾਂਦਾ ਤਾਂ ਆਪਾਂ ਨੂੰ ਬੈਕ ਟੂ ਬੇਸਿਕ ਜਾਣਾ ਪਊਗਾ, ਵੀ ਜਿਹੜਾ ਪੰਜਾਂ ਪਿਆਰਿਆਂ ਦਾ ਕੰਸੈਪਟ ਹੈ ਉਹ ਗੁਰੂ ਸਾਹਿਬ ਵੇਲੇ ਜਿਹੜਾ ਸੀਗਾ ਜੀ, ਉਹ ਸਟੈਂਡ ਤਾਂ ਹੁਣ ਵੀ ਕਰਦਾ, ਵੀ ਉਹ ਕਿਵੇਂ ਉਹਨੂੰ ਆਪਾਂ ਧੁੰਦਲਾ ਕਰਤਾ। ਮੇਰਾ ਤਾਂ ਕਹਿਣ ਤੋਂ ਮਤਲਬ, ਜਿਹੜੇ ਪਹਿਲੇ ਪੰਜ ਪਿਆਰੇ ਸੀਗੇ ਜਦੋਂ ਗੁਰੂ ਸਾਹਿਬ ਵੇਲੇ ਹੁੰਦੇ ਸੀਗੇ ਜੀ, ਉਹ ਸੀਗੇ ਉਹਦਾ ਅਸੂਲ ਸੀ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛਡਾਸ, ਸੇਵਾ ਵਾਲੇ ਸੀ, ਸਿਮਰਨ ਵਾਲੇ ਸੀ, ਸੈਕਰੀਫਾਈਸ ਵਾਲੇ ਸੀ, ਕਿਰਤ ਕਰਦੇ ਸੀ, ਗਰੀਬਾਂ ਨੂੰ ਬਹੁ ਗਰੀਬ ਦੀ ਰੱਖਿਆ ਕਰਦੇ ਸੀ, ਠੀਕ ਹੈ ਜੀ। ਹੁਣ ਇਹ ਜਿਹੜੇ ਉਹ ਜਿਹੜਾ ਉਹ ਕੰਸੈਪਟ ਆ ਉਹਨੂੰ ਜਿਹੜੇ ਪੰਜ ਪਿਆਰੇ ਨੇ ਜਿਹਨਾਂ ਨੇ ਜਥੇਦਾਰਾਂ ਨੂੰ ਸੱਦਿਆ, ਉਹ ਥੋੜ੍ਹਾ ਬਹੁਤਾ ਰਿਪ੍ਰਜੈਂਟ ਕਰਦੇ ਨੇ ਉਹਨਾਂ ਨੂੰ, ਉਸ ਕੰਸੈਪਟ ਨੂੰ ਜੀ। ਜਿਹੜੇ ਨਵੇਂ ਜਿਹੜੇ ਜਥੇਦਾਰ ਨੇ ਅਕਾਲ ਤਖ਼ਤ ਜਥੇਦਾਰ ਨੇ, ਦੇ ਡਸ ਨੋਟ ਰਿਪ੍ਰਜੈਂਟ ਸੇਵਾ ਸਿਮਰਨ ਅਤੇ ਸੈਕਰੀਫਾਈਸ, ਦੇ ਰਿਪ੍ਰਜੈਂਟ ਸ਼ੋਰ ਪੋਲੀਟੀਕਲ ਪੋਜੀਸ਼ਨ। ਇਹਨਾਂ ਦੀ ਕੋਠੀਆਂ ਕਾਰਾਂ ਬਾਈ ਏਅਰ ਸਫ਼ਰ ਕਰਦੇ ਨੇ, ਮੱਕੜ ਸਾਹਿਬ ਕਰੋੜਾਂ ਰੁਪਏ ਦਾ ਤੇਲ ਫੂਕਦੇ ਨੇ ਹਰ ਸਾਲ ਕਾਰਾਂ 'ਤੇ ਆਪਣੀਆਂ 'ਤੇ, ਅਤੇ ਉਹਨਾਂ ਕੋਈ ਹੱਕ ਨਹੀਂ ਹੈਗਾ ਪੰਜਾਂ ਪਿਆਰਿਆਂ ਨੂੰ ਸਸਪੈਂਡ ਕਰਨ ਦਾ। ਬੜੀ ਸ਼ਰਮਨਾਕ ਅਤੇ ਬੜੀ ਤਕਲੀਫਦਾਇਕ ਬੜੀ ਕੰਮ ਹੈ ਮੇਰੇ ਹਿਸਾਬ ਨਾਲ। ਮੇਰੇ ਹਿਸਾਬ ਨਾਲ ਪਰਮਾਤਮਾ ਸਾਨੂੰ ਸਾਰਿਆਂ ਨੂੰ ਸਮਰਥ ਬਖਸ਼ੇ ਅਤੇ ਰਿਜ਼ੋਲਵ ਹੋਵੇ। ਮਿਹਰਬਾਨੀ ਦਵਿੰਦਰ ਜੀ, ਬਹੁਤ ਬਹੁਤ ਵਧੀਆ ਗੱਲ ਕਹੀ ਆ ਵੀ ਜਦੋਂ ਕੋਈ ਮਸਲਾ ਇੰਨਾ ਗੁੰਝਲਦਾਰ ਹੋ ਜੇ ਉਦੋਂ ਇਹੋ ਹੀ ਬਿਹਤਰ ਹੁੰਦਾ ਵਾ ਵੀ ਤੁਸੀਂ ਜਿਹੜੀ ਮੁੱਢਲੀਆਂ ਚੀਜ਼ਾਂ ਵਾ ਉੱਥੇ ਨਿਗਾਹ ਮਾਰੀਏ, ਬੈਕ ਟੂ ਦੀ ਬੇਸਿਕਸ। ਬਹੁਤ ਵੱਡੀ ਗੱਲ ਕਹੀ ਆ, ਇਹ ਆਮ ਤੌਰ 'ਤੇ ਆਪਾਂ ਸੋਚਦੇ ਨਹੀਂ ਇਸ ਗੱਲ ਬਾਰੇ, ਔਰ ਜਦੋਂ ਕਈ ਵਾਰ ਬੈਕ ਟੂ ਦੀ ਬੇਸਿਕਸ ਜਾਈਏ, ਮੁੱਢਲੀ ਜਿਹੜੀ ਮਸਲੇ ਦੀ ਜੜ ਵੱਲ ਨੂੰ ਜਾਈਏ ਵੀ ਜਿੱਥੋਂ ਮਸਲਾ ਤੁਰਿਆ ਸੀ, ਅਤੇ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਦਾ ਆਪਣੇ ਆਪ ਹੀ ਉਹਨਾਂ ਦਾ ਹੱਲ ਨਿਕਲ ਆਉਂਦਾ। ਬੈਕ ਟੂ ਦੀ ਬੇਸਿਕਸ ਇਹਨਾਂ ਦਾ ਵਿਚਾਰ ਆ, ਦਵਿੰਦਰ ਸਿੰਘ ਹੋਣਾ ਦਾ। ਦੇਖਦੇ ਹਾਂ ਬਾਕੀ ਸੱਜਣ ਇਹਨਾਂ ਨਾਲ ਸਹਿਮਤ ਹਨ ਕਿ ਨਹੀਂ। ਹੈਲੋ। ਹੈਲੋ, ਹਾਂਜੀ ਭਾਈ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ? ਮੈਂ ਜੀ ਗੁਰਜੋਤ ਸਿੰਘ ਬਰਾੜ ਬੋਲ ਰਿਹਾ ਜੀ, ਟੋਰਾਂਟੋ ਤੋਂ ਜੀ। ਗੁਰਜੋਤ ਸਿੰਘ ਟੋਰਾਂਟੋ ਤੋਂ, ਹਾਂਜੀ ਗੁਰਜੋਤ ਸਿੰਘ ਜੀ, ਦੱਸੋ ਕੀ ਵਿਚਾਰ ਹੈ ਆਪਣਾ? ਮੈਂ ਜੀ ਇਹ ਜੋ ਵੀ ਹੋ ਰਿਹਾ ਪੰਜਾਬ ਦੇ ਵਿੱਚ ਜੀ, ਬਹੁਤ ਹੀ ਦੁਰਭਾਗਯਪੂਰਨ ਹੋ ਰਿਹਾ ਜੀ ਜੀ। ਇਹਦੇ ਲਈ ਸਾਫ਼ ਤੌਰ 'ਤੇ ਜੋ ਪੋਲੀਟੀਕਲ ਪਾਰਟੀਜ਼ ਹੈਗੀਆਂ ਜੀ, ਉਹ ਜ਼ਿੰਮੇਵਾਰ ਹੈ ਜੀ ਜੀ। ਹਰ ਪਾਰਟੀ ਆਪਣਾ ਨਿੱਜੀ ਫਾਇਦਾ ਦੇਖ ਰਹੀ ਹੈ ਜੀ,
ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਹੜੇ ਆਪਣੇ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਜਥੇਦਾਰ ਹੈਗੇ ਆ ਜੀ, ਜੀ ਉਹ ਉਹਨਾਂ ਨੇ ਜੋ ਜਿਹੜਾ ਦੁਰਭਾਗਯਪੂਰਨ ਜਿਹੜਾ ਫੈਸਲਾ ਲਿਆ ਹੈਗਾ ਜੀ, ਉਹਦੇ ਕਰਕੇ ਦੋ ਬੰਦਿਆਂ ਦੀ ਸ਼ਹੀਦੀ ਹੋਈ ਹੈ ਜੀ ਆਪਣੇ ਸਿੱਖ ਕੌਮ ਦੇ ਵਿੱਚ। ਜੀ ਜੀ ਦੇ ਆਰ ਟੋਟਲੀ ਰਿਸਪੋਂਸੀਬਲ ਜੀ, ਉਹਨਾਂ ਦੇ ਉੱਪਰ ਜੋ ਆਪਣੇ ਪੰਜ ਪਿਆਰੇ ਹੈ ਜੀ, ਜੀ ਉਹਨਾਂ ਨੂੰ ਆਪਣਾ ਸਰਬੱਤ ਮੰਨਿਆ ਗਿਆ ਜੀ ਆਪਣੇ ਹਿਸਟਰੀ ਦੇ ਵਿੱਚ, ਉਹਨਾਂ ਦਾ ਫੈਸਲਾ ਮੰਨਣਾ ਚਾਹੀਦਾ ਜੀ ਉਹਨਾਂ ਨੂੰ ਅੱਜ ਦੀ ਪੋਜੀਸ਼ਨ ਦੇ ਵਿੱਚ। ਜੀ ਬਹੁਤ ਬਹੁਤ ਧੰਨਵਾਦ ਗੁਰਜੋਤ ਸਿੰਘ ਜੀ, ਮੇਰੇ ਖਿਆਲ ਇਹੋ ਹੀ ਵਿਚਾਰ ਜਿਹੜਾ ਵਾ, ਇਹੋ ਹੀ ਸੈਂਟੀਮੈਂਟ ਸਾਰੇ ਪਾਸਿਓਂ ਨਿਕਲ ਕੇ ਆ ਰਿਹਾ ਵਾ ਵੀ ਇਸ ਵੇਲੇ ਜੋ ਅਕਾਲ ਤਖ਼ਤ ਦੇ ਹੋਰ ਜਥੇਦਾਰਾਂ ਨੇ ਕੀਤਾ ਵਾ ਉਹਦੇ ਨਾਲ ਲੋਕ ਸਹਿਮਤ ਨਹੀਂ, ਜੋ ਪੰਜ ਪਿਆਰਿਆਂ ਨੇ ਕੀਤਾ ਵਾ ਭਾਵੇਂ ਉਹਨਾਂ ਦੀ ਸਿਰਫ ਉਹਨਾਂ ਦਾ ਜਿਹੜਾ ਅਹੁਦਾ ਰਸਮੀ ਅਹੁਦਾ ਮੰਨਿਆ ਜਾਂਦਾ ਸੀ, ਪਰ ਉਹਨਾਂ ਵੀ ਜੁਰਤ ਕਰਕੇ ਜੋ ਕੀਤਾ ਵਾ ਉਹ ਸ਼ਾਇਦ ਸਹੀ ਆ, ਔਰ ਲੋਕਾਂ ਦੀ ਭਾਵਨਾਵਾਂ ਦੇ ਅਕੋਰਡਿੰਗ ਟੂ ਭਾਵਨਾਵਾਂ ਵਾ, ਜੋ ਲੋਕਾਂ ਦੀਆਂ ਫੀਲਿੰਗਸ ਆ ਉਹਦੇ ਮੁਤਾਬਕ ਉਹਨਾਂ ਨੇ ਜੋ ਕੀਤਾ ਵਾ। ਸੋ ਇਹ ਆਮ ਫੀਲਿੰਗ ਜਿਹੜੀ ਆ ਨਿਕਲ ਕੇ ਆਉਂਦੀ ਹੈ, ਬਾਕੀ ਦੇਖਦੇ ਹਾਂ ਸੱਜਣਾਂ ਦਾ ਕੀ ਵਿਚਾਰ ਆ। ਹੈਲੋ ਹੈਲੋ ਹਾਂਜੀ ਹਾਂਜੀ ਭਾਈ ਸਾਹਿਬ। ਹਾਂਜੀ ਮੈਂ ਧਰਮਪਾਲ ਸਿੰਘ ਸ਼ੇਰਗਿੱਲ ਬੋਲ ਰਿਹਾ ਜੀ ਬ੍ਰੈਂਪਟਨ ਤੋਂ। ਹਾਂਜੀ ਹਾਂਜੀ ਸ਼ੇਰਗਿੱਲ ਜੀ, ਸਵਾਗਤ ਹੈ ਸ਼ੋਅ ਦੇ ਵਿੱਚ, ਦੱਸੋ ਇਸ ਮਸਲੇ 'ਤੇ ਤੁਹਾਡਾ ਕੀ ਵਿਚਾਰ ਆ। ਹਾਂਜੀ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੇ ਇਹੋ ਜਿਹੇ ਮਸਲਿਆਂ ਦੇ ਡਿਸਕਸ ਕਰਦੇ ਹੋ। ਜੀ ਜੀ ਹਾਂਜੀ, ਬਾਕੀ ਜਿਹੜਾ ਆਪਾਂ ਦੇਖੋ ਅਰਦਾਸ ਦੇ ਵਿੱਚ ਵੀ ਆਉਂਦਾ ਆਪਾਂ ਉੱਥੇ ਪੰਜ ਪਿਆਰੇ ਆ, ਪੰਜ ਪਿਆਰਿਆਂ ਦੀ ਮਹੱਤਤਾ ਅਰਦਾਸ ਦੇ ਵਿੱਚ ਵੀ ਆਪਾਂ ਹਰ ਰੋਜ਼ ਪੜ੍ਹਦੇ ਹਾਂ ਜੀ। ਅਤੇ ਇਸ ਤੋਂ ਇਲਾਵਾ ਜਿਹੜੀ ਪਹਿਲਾਂ ਵੀ ਗੱਲ ਹੋ ਚੁੱਕੀ ਆ, ਗੁਰੂ ਸਾਹਿਬ ਨੇ ਵੀ ਉਹ ਪੰਜ ਪਿਆਰਿਆਂ ਦਾ ਜਿਹੜਾ ਹੁਕਮ ਮੰਨਿਆ ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਜੀ। ਸੋ ਮੈਂ ਸਮਝ ਹੁਣ ਗੱਲ ਕਹਿਣੀ ਨਹੀਂ ਬਣਦੀ ਵੀ ਇਹ ਤਾਂ ਫਿਰ ਉਹ ਗੁਰੂ ਸਾਹਿਬ ਨੂੰ ਵੀ ਉੱਪਰ ਕੀ ਆਪਣੇ ਆਪ ਨੂੰ ਸ਼ੋਅ ਕਰ ਰਹੇ ਨੇ, ਔਰ ਅਰਦਾਸ ਨੂੰ ਵੀ ਜਿਹੜੀ ਸਾਡੀ ਹੈਗੀ ਉਸ ਨੂੰ ਵੀ ਇਹ ਠੀਕ ਢੰਗ ਨਾਲ ਨਹੀਂ ਲੈ ਰਹੇ। ਸੋ ਇਹ ਬਹੁਤ ਭੈੜੀ ਗੱਲ ਹੈ, ਪੰਜ ਪਿਆਰਿਆਂ ਦੀ ਮਹੱਤਤਾ ਨੂੰ ਬਰਕਰਾਰ ਰੱਖਣਾ ਚਾਹੀਦਾ। ਔਰ ਠੀਕ ਆ ਇਹ ਜਿਹੜੀਆਂ ਤਨਖਾਹਾਂ ਵਗੈਰਾ ਲੈ ਰਹੇ ਨੇ, ਜੋ ਭਾਵਨਾਵਾਂ ਨੇ ਲੋਕਾਂ ਦੀਆਂ ਕਿ ਸਿਰਫ ਇੱਕ ਤਨਖਾਹੀ ਹੀ ਰਹਿ ਗਏ ਨੇ, ਸੋ ਇਹ ਬਹੁਤ ਹੀ ਅਕਾਲ ਤਖ਼ਤ ਦੀ ਮਰਿਆਦਾ ਨੂੰ ਵੀ ਢਾਲ ਆ ਰਹੇ ਨੇ। ਸੋ ਇਹ ਜਿਹਾ ਨਹੀਂ ਹੋਣਾ ਚਾਹੀਦਾ। ਬਿਲਕੁਲ ਸ਼ੇਰਗਿੱਲ ਸਾਹਿਬ, ਬਹੁਤ ਵਧੀਆ ਤੁਸੀਂ ਗੱਲ ਕਹੀ ਆ ਕਿ ਅਸੀਂ ਲੋਕ ਜਿਹੜਾ ਇਤਿਹਾਸ ਹੈ ਨਾ ਉਹਨੂੰ ਪੜ੍ਹ ਕੇ ਛੱਡ ਦੇਈਦਾ ਵੀ ਸ਼ਾਇਦ ਇਹ ਬਸ ਕਹਾਣੀਆਂ ਸੁਣਾਉਣ ਵਾਸਤੇ ਹੀ ਹੈ, ਇੰਝ ਲੱਗ ਰਿਹਾ ਵਾ। ਇਤਿਹਾਸ ਤੋਂ ਸਾਨੂੰ ਸਬਕ ਲੈਣ ਦੀ ਲੋੜ ਆ, ਕਿਉਂਕਿ ਇਤਿਹਾਸ ਜਿਹੜਾ ਨਾ ਆਪਣੇ ਆਪ ਨੂੰ ਕਈ ਵਾਰ ਦੁਹਰਾਉਂਦਾ ਵੀ ਹੈ। ਜੇ ਅਸੀਂ ਇਤਿਹਾਸ ਤੋਂ ਸਬਕ ਨਹੀਂ ਦੇਵਾਂਗੇ ਤਾਂ ਜਦੋਂ ਇਤਿਹਾਸ ਦੁਹਰਾਊਗਾ ਉਦੋਂ ਤੁਸੀਂ ਗਲਤੀ ਕਰੋਗੇ। ਸੋ ਇਸ ਕਰਕੇ ਬਿਲਕੁਲ ਠੀਕ ਹੈ ਗੱਲ ਵੀ ਇਹ ਜਿਵੇਂ ਆਪਣਾ ਇਹਨਾਂ ਦਾ ਕਿਰਦਾਰ ਆ ਉੱਥੋਂ ਲੱਗਦਾ ਵਾ ਵੀ ਇਹ ਤਾਂ ਤਨਖਾਹੀ ਹੀ ਆ ਵੀ ਸਿਰਫ ਤਨਖਾਹ ਲੈਣ ਦਾ ਇਹਨਾਂ ਦਾ ਕੰਮ ਆ। ਸੋ ਚਾਹੀਦਾ ਇਹ ਵਾ ਵੀ ਇਤਿਹਾਸ ਨੂੰ ਪੜ੍ਹੀਏ, ਇਤਿਹਾਸ ਦੇ ਉੱਤੇ ਗੌਰ ਕਰੀਏ, ਉਹਨੂੰ ਇਨ ਲੈਟਰ ਐਂਡ ਸਪਿਰਿਟ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀਏ, ਜੋ ਉਹਦੇ ਵਿੱਚ ਸਾਨੂੰ ਉਦਾਹਰਣ ਦਿੱਤੇ ਗਏ ਆ, ਔਰ ਲੋਕਾਂ ਦੀਆਂ ਭਾਵਨਾਵਾਂ ਦੇ ਕਦਰ ਦੀ ਜ਼ਰੂਰ ਕਦਰ ਕਰੀਏ। ਇਹ ਬਹੁਤ ਜ਼ਰੂਰੀ ਬਣ ਗਿਆ ਇਸ ਵੇਲੇ, ਔਰ ਇਹੋ ਹੀ ਸ਼ਾਇਦ ਇਹਨਾਂ ਪੰਜ ਪਿਆਰਿਆਂ ਨੇ ਕੀਤਾ, ਇਸੇ ਕਰਕੇ ਸਾਰੀ ਸਪੋਰਟ ਉਹਨਾਂ ਨੂੰ ਮਿਲ ਰਹੀ ਹੈ। ਦੇਖੋ ਕਿੰਨੀ ਵੱਡੀ ਚੀਜ਼ ਆ, ਬਿਲਕੁਲ ਅੱਜ ਤੋਂ ਕਰੀਬ ਮਹੀਨਾ ਪਹਿਲਾਂ ਉਹ ਪੰਜ ਬਿਲਕੁਲ ਸਧਾਰਨ ਸੱਜਣ ਮੰਨੇ ਜਾਂਦੇ ਸੀਗੇ, ਸਿਰਫ ਜਦੋਂ ਕੋਈ ਰਸਮ ਹੁੰਦੀ ਸੀ ਉੱਥੇ ਅੰਮ੍ਰਿਤ ਸਚਾਰ ਦੀ ਸੈਰਮਨੀ ਹੁੰਦੀ ਸੀ ਜਾਂ ਕਿਤੇ ਨਗਰ ਕੀਰਤਨ ਹੁੰਦਾ ਸੀ ਤਾਂ ਉਦੋਂ ਉਹਨਾਂ ਨੂੰ ਸਾਰੇ ਲੋਕ ਜਿਹੜੇ ਸੀ ਉਹ ਪਛਾਣਦੇ ਸੀ, ਨਹੀਂ ਤਾਂ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਵਿਚਾਰੇ ਬਤੀਤ ਕਰ ਰਹੇ ਸੀ ਉੱਥੇ। ਔਰ ਹੁਣ ਸਡਨਲੀ ਇਸ ਵੇਲੇ ਉਹਨਾਂ ਦੀ ਕਿੰਨੀ ਮਹੱਤਤਾ ਬਣ ਗਈ ਹੈ, ਕਿੰਨੀ ਇੱਜ਼ਤ ਬਣ ਗਈ ਉਹਨਾਂ ਦਾ, ਕਿੰਨਾ ਆਦਰ ਸਨਮਾਨ ਬਣ ਗਿਆ। ਸੋ ਜੇ ਸਹੀ ਫੈਸਲਾ ਤੁਸੀਂ ਕਰੋਗੇ ਇਤਿਹਾਸ ਮੁਤਾਬਕ ਰਵਾਇਤਾਂ ਮੁਤਾਬਕ ਤਾਂ ਲੋਕ ਵੀ ਤੁਹਾਡੀ ਇੱਜ਼ਤ ਕਰਨਗੇ। ਬਹੁਤ ਬਹੁਤ ਧੰਨਵਾਦ, ਦੇਖਦੇ ਹਾਂ ਅਗਲੇ ਸਾਡੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ ਹਾਂਜੀ ਹਾਂਜੀ ਕੌਣ ਬੋਲੇ ਜੀ? ਹਾਂਜੀ
ਸੁਖਜੀਤ ਬੋਲ ਰਹੀ ਜੀ ਕੈਲੀਫੋਰਨੀਆ ਤੋਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਧਾਰਮਿਕ ਸਮਾਗਮ ਹੁੰਦੇ ਨੇ ਤੇ ਪੰਜ ਪਿਆਰੇ ਹਮੇਸ਼ਾ ਪਾਲਕੀ ਸਾਹਿਬ ਦੇ ਅੱਗੇ ਹੁੰਦੇ ਨੇ ਜੀ, ਤੇ ਕੋਈ ਵੀ ਸਮਾਗਮ ਹੋਏ ਤੇ ਉਹਨਾਂ ਤੋਂ ਬਿਨਾਂ ਇਨਕੰਪਲੀਟ ਹੈ। ਇਸੇ ਤਰ੍ਹਾਂ ਜਿਹੜੇ ਜਥੇਦਾਰ ਨੇ ਉਹ ਵੀ ਇਨਕੰਪਲੀਟ ਨੇ, ਜਿੱਥੇ ਬੈਠੇ ਨੇ ਉਹ ਇਨਕੰਪਲੀਟ ਹੈ ਉਹਨਾਂ ਤੋਂ ਬਿਨਾਂ। ਉਹਨਾਂ ਦੀ ਪਾਵਰ, ਪੰਜ ਪਿਆਰਿਆਂ ਦੀ ਪਾਵਰ ਉੱਚੀ ਹੈ ਤੇ ਨਾਲੇ ਉਹਨਾਂ ਨੂੰ ਉਹ ਧਰਮ ਦੇ ਰਾਖੇ ਨੇ, ਉਹਨਾਂ ਨੂੰ ਬੋਲਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਉਹ ਜਿੱਥੇ ਧਰਮ ਖਰਾਬ ਦੇ ਬਾਰੇ ਕੁਛ ਵੀ ਗਲਤ ਹੋ ਰਿਹਾ ਹੈ ਤੇ ਉਹਨਾਂ ਨੂੰ ਵੀ ਬੋਲਣ ਦੀ ਪੂਰੀ ਪੂਰੀ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਉਹ ਬੋਲਣ ਉਹਦੇ ਖਿਲਾਫ਼। ਜੇ ਜਥੇਦਾਰ ਗਲਤ ਕਰ ਰਿਹਾ ਤੇ ਪੰਜ ਪਿਆਰੇ ਵੀ ਬੋਲ ਸਕਦੇ ਉਹਨਾਂ ਦੇ ਅੱਗੇ, ਤੇ ਉਹਨਾਂ ਤੋਂ ਬਿਨਾਂ ਜਥੇਦਾਰ ਵੀ ਇਨਕੰਪਲੀਟ ਨੇ। ਤੇ ਜਥੇਦਾਰ ਸੋਚ ਰਿਹਾ ਕਿ ਅਸੀਂ ਸ਼ਾਇਦ ਵਾਹਿਗੁਰੂ ਤੋਂ ਉੱਚੇ ਹੈ, ਪਰ ਉਹਨਾਂ ਨੂੰ ਗੱਦੀਆਂ ਨਾਲ ਪਿਆਰ ਜ਼ਿਆਦਾ ਹੈ। ਮੇਰਾ ਖਿਆਲ ਉਹਨਾਂ ਨੂੰ ਧਰਮ ਨਾਲ ਕੋਈ ਨਹੀਂ, ਪਰ ਜਦੋਂ ਉਹ ਗੱਦੀ ਤੇ ਬੈਠਦੇ ਨੇ, ਜਦੋਂ ਉਹਨਾਂ ਨੂੰ ਬਣਾਇਆ ਜਾਂਦਾ ਜਥੇਦਾਰ, ਉਦੋਂ ਉਹਨਾਂ ਨੂੰ ਉਦੋਂ ਇਹ ਸੋਚ ਕੇ ਬੈਠਦੇ ਨੇ ਕਿ ਸਾਡੀ ਧਰਮ ਬਾਰੇ ਬਹੁਤ ਜ਼ਿੰਮੇਵਾਰੀ ਹੈ। ਪਰ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਦੈਨ ਪੋਲੀਟੀਕਲ ਵਿੱਚ ਆ ਜਾਂਦਾ ਹੈ, ਤੇ ਇਟ ਲੁਕਸ ਲਾਈਕ ਕਿ ਇਹ ਪੋਲੀਟੀਕਲ ਹੀ ਹੋ ਗਿਆ ਹੈ। ਧਰਮ ਦੀ ਜਿਹੜੀ ਧਰਮ ਦੀ ਲੜਾਈ ਹੈ ਉਹ ਧਰਮ ਦੇ ਨਾਲ ਨਹੀਂ, ਉਹ ਪੋਲੀਟੀਕਲ ਨਾਲ ਹੋ ਰਹੀ ਹੈ। ਸੋ ਇਸ ਕਰਕੇ ਬਹੁਤ ਦੁੱਖ ਦੀ ਗੱਲ ਹੈ ਕਿ ਪੰਜ ਪਿਆਰਿਆਂ ਨੂੰ ਇਹਨਾਂ ਨੇ ਟਾਈਮ ਵੀ ਨਹੀਂ ਦਿੱਤਾ, ਉਹਨਾਂ ਦੀ ਗੱਲ ਵੀ ਨਹੀਂ ਸੁਣੀ, ਔਰ ਉਹਨਾਂ ਨੂੰ ਇੱਕਦਮ ਇਹਨਾਂ ਨੇ ਕਰ ਦਿੱਤਾ। ਇਹ ਹੋਣਾ ਹੀ ਨਹੀਂ ਚਾਹੀਦਾ, ਬਲਕਿ ਪੰਜ ਪਿਆਰਿਆਂ ਨੂੰ ਆਪਣੇ ਵਿਊ ਦੇਣੇ ਚਾਹੀਦੇ ਇਹਨਾਂ ਬਾਰੇ, ਉਹਨਾਂ ਇਹਨਾਂ ਦੇ ਸੁਣਨੇ ਚਾਹੀਦੇ ਆ ਕਿ ਪੰਜ ਪਿਆਰਿਆਂ ਦੀ ਕੀ ਰਾਏ ਆ ਜਥੇਦਾਰਾਂ ਬਾਰੇ। ਬਿਲਕੁਲ ਗਲਤ ਕੀਤਾ ਇਹਨਾਂ ਨੇ। ਬਿਲਕੁਲ ਬਿਲਕੁਲ, ਇਹ ਆਮ ਫੀਲਿੰਗ ਆ, ਆਮ ਲੋਕਾਂ ਦੀ ਰਾਏ ਆ ਇਸ ਵੇਲੇ ਕਿ ਜੋ ਕੀਤਾ ਇਹਨਾਂ ਨੇ ਗਲਤ ਕੀਤਾ। ਔਰ ਇਸੇ ਤਰੀਕੇ ਨਾਲ ਹੀ, ਕਿਉਂਕਿ ਜਿਹੜੇ ਪੰਜ ਪਿਆਰੇ ਇਸ ਵੇਲੇ ਇਹ ਜਿਹੜੇ ਸੱਜਣ ਨੇ, ਇਹ ਇਸ ਵੇਲੇ ਲੋਕਾਂ ਦੀਆਂ ਭਾਵਨਾਵਾਂ ਨੂੰ ਰਿਪ੍ਰਜੈਂਟ ਕਰ ਰਹੇ ਆ। ਸੋ ਇਸ ਚੀਜ਼ ਕਰਕੇ ਉਹਨਾਂ ਨੂੰ ਬੜਾ, ਲੋਕ ਜਿਹੜੇ ਆ ਸਾਰੇ ਉਹਨਾਂ ਦੀ ਗੱਲ ਨੂੰ ਜੋ ਉਹਨਾਂ ਨੇ ਕੀਤਾ ਵਾ ਉਹਨੂੰ ਸਪੋਰਟ ਕਰ ਰਹੇ ਆ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ ਕਨਵਰ ਸਿੰਘ ਜੀ। ਸਰਦਾਰ ਕਨਵਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਗੁਰਫਤਿਹ ਜੀ, ਗੁਰਫਤਿਹ ਭਾਈ ਸਾਹਿਬ। ਹਾਂਜੀ, ਮੈਂ ਸਿੰਘ ਸਿੱਖ ਸਿੰਘ ਆਨੰਦਪੁਰ ਵਾਸੀ ਬੋਲ ਰਿਹਾ। ਹਾਂਜੀ ਹਾਂਜੀ, ਮੈਂ ਬਿਲਕੁਲ ਪਛਾਣ ਲਿਆ ਜੀ। ਹਾਂਜੀ, ਬਾਕੀ ਇੱਕ ਮੈਂ ਪੰਜ ਪਿਆਰਿਆਂ ਦੇ ਬਾਰੇ ਇੱਕ ਡੈਫੀਨੇਸ਼ਨ ਦੇਣਾ ਚਾਹੁੰਦਾ ਜੀ, ਕਿ ਪੰਜ ਪਿਆਰੇ ਜੋ ਗੁਰੂ ਦਾ ਰੂਪ ਹੁੰਦੇ ਆ ਜੀ, ਇਹ ਜਥੇਦਾਰ ਗੁਰੂ ਦਾ ਰੂਪ ਨਹੀਂ ਹੈ। ਪੰਜ ਪਿਆਰੇ ਪੂਰੇ ਜਲਾਲ ਦੇ ਵਿੱਚ ਹਨ, ਪੰਜ ਪਿਆਰੇ ਜਿਹੜੇ ਹਨ ਉਹ ਪੂਰੇ ਦੇ ਪੂਰੇ ਬਾਣੇ ਵਿੱਚ ਹਨ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹਨ। ਕਲਗੀਧਰ ਪਾਤਸ਼ਾਹ ਤੇ ਅਕਾਲ ਪੁਰਖ ਦਾ ਉਹਨਾਂ ਉੱਤੇ ਪਹਿਰਾ ਹੁੰਦਾ, ਨਾ ਕਿ ਜਥੇਦਾਰਾਂ ਦੇ ਵਿੱਚ ਪਹਿਰਾ ਹੁੰਦਾ, ਕਿਉਂਕਿ ਉਹ ਤਾਂ ਬੈਠੇ ਪਾਸੇ ਆ, ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਬੈਠੇ ਆ। ਉਹਨਾਂ ਦੀ ਪਾਵਰ ਹੈ ਨਹੀਂ, ਪੰਜ ਪਿਆਰਾਂ ਦੀ ਪਾਵਰ ਹੈ। ਗੁਰੂ ਸਾਹਿਬ ਨੇ ਵੀ ਪਾਵਰ ਜਿਹੜੀ ਪੰਜ ਪਿਆਰਾਂ ਨੂੰ ਦਿੱਤੀ ਹੈ ਉਹ ਤਲਬ ਕਰ ਸਕਦੇ ਆ। ਜੇ ਉਹ ਗੁਰੂ ਸਾਹਿਬ ਦੇ ਪੰਜ ਜਿਹੜੇ ਜਥੇਦਾਰ ਹਨ ਉਹ ਬਾਣੇ ਪਾ ਕੇ ਪੰਜ ਪਿਆਰੇ ਬਣ ਕੇ ਆਉਣ, ਉਹਨਾਂ ਦੀ ਪਾਵਰ ਹੀ ਉਹਨਾਂ ਬਰਾਬਰ ਦੀ, ਅਕਾਲ ਪੁਰਖ ਦੇ ਬਰਾਬਰ ਦੀ ਹੋ ਜਾਂਦੀ ਹੈ। ਮਾਫ ਕਰਨਾ, ਜਿਹੜਾ ਇਹਨਾਂ ਨੇ ਰਾਜਨੀਤਿਕਾਂ ਨੇ ਇਹ ਇਹਨਾਂ ਪੰਜ ਪਿਆਰਿਆਂ ਨੂੰ ਡਿਸਮਿਸ ਕੀਤਾ ਜਾਂ ਉਹਨਾਂ ਨੂੰ ਪਾਸੇ ਕੀਤਾ, ਇਹ ਬਹੁਤ ਵੱਡੀ ਗਲਤੀ ਕੀਤੀ ਹੈ। ਇਹ ਕਿਉਂਕਿ ਇਹਨਾਂ ਦੇ ਦਿਮਾਗਾਂ ਦੇ ਉੱਤੇ ਪਰਦਾ ਪੈ ਚੁੱਕਾ ਹੈ, ਕਿਉਂਕਿ ਇਹਨੂੰ ਪਰਮਾਤਮਾ, ਅਸੀਂ ਅਰਦਾਸ ਕਰੀਏ ਪਰਮਾਤਮਾ ਅੱਗੇ, ਪਰਮਾਤਮਾ ਸਾਡੇ ਸਿੱਖ ਕੌਮ ਨੂੰ ਸਮਰਥ ਬਖਸ਼, ਸਾਡੇ ਲੀਡਰਾਂ ਨੂੰ ਸਮਰਥ ਬਖਸ਼, ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਅੱਗੇ ਲੈ ਜਾ ਸਕੀਏ। ਪਰ ਸਾਡਾ ਅੱਜ ਤੱਕ ਇਸ ਤਰ੍ਹਾਂ ਦਾ ਹਾਲਤ ਹੋ ਗਈ ਹੈ ਕਿ ਅਸੀਂ ਕਿਸੇ ਪਾਸੇ ਦੇ ਜੋਗੇ ਰਹੇ ਨਹੀਂ ਗੇ। ਸਾਨੂੰ ਇਹਨਾਂ ਬਾਦਲਾਂ ਨੇ ਤੇ ਹੋਰਨਾਂ ਨੇ, ਕਿਸੇ ਨੇ ਸਾਨੂੰ ਲੱਕੜੀ ਵੰਡਣ ਵਾਲੇ ਤੇ ਪਾਣੀ ਭਰਨ ਵਾਲੇ ਬਣਾ ਦਿੱਤਾ। ਐਸੇ ਰਾਜਨੀਤਿਕ ਨੇ ਸਾਡੀ ਹਾਲਤ ਕਰ ਦਿੱਤੀ। ਮੈਂ ਬਿਲਕੁਲ ਬਿਲਕੁਲ ਭਾਈ ਸਾਹਿਬ, ਤੁਹਾਡੇ ਵਿਚਾਰ ਬਿਲਕੁਲ ਸਪਸ਼ਟ ਨੇ। ਅਗਲੇ ਕੁਝ ਦਿਨ ਜਿਹੜੇ ਆ ਹੁਣ ਬਹੁਤ ਅਹਿਮ ਹੋਣ ਵਾਲੇ ਆ। ਇੱਕ ਤਾਂ ਅੱਜ 23 ਤਰੀਕ ਨੂੰ, ਇਨਫੈਕਟ ਤੁਹਾਡੇ ਉੱਥੇ ਕੱਲ੍ਹ ਇੱਕ ਬਹੁਤ ਜਿਹੜੇ ਪਤਾ ਲੱਗੂਗਾ ਕਿ ਕੀ ਵਾਕਈ ਜਿਹੜੇ ਤਖ਼ਤ ਦੇ ਜਥੇਦਾਰ ਆ
ਉਹ ਆਪਣੇ ਆਪ ਨੂੰ ਪੇਸ਼ ਹੁੰਦੇ ਆ ਪੰਜ ਪਿਆਰਿਆਂ ਦੇ ਅੱਗੇ ਕਿ ਨਹੀਂ। ਔਰ ਇਹ ਅੱਜ ਬਹੁਤ ਜ਼ਿਆਦਾ ਇਹਦੇ 'ਤੇ ਡਿਪੈਂਡ ਕਰਦਾ ਵਾ ਵੀ ਇਹ ਜਿਹੜੇ ਪੰਜ ਪਿਆਰੇ ਆ ਇਹ ਕੀ ਫੈਸਲਾ ਲੈਂਦੇ ਆ। ਔਰ ਉਸ ਤੋਂ ਬਾਅਦ ਫਿਰ ਜਿਹੜੇ ਅਵਤਾਰ ਸਿੰਘ ਮੱਖੜ ਜਿਹੜੇ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਆ ਉਹ ਉਹਨੂੰ ਕਿਸ ਤਰੀਕੇ ਨਿਭਾਉਂਦੇ ਆ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਿਹੜਾ 10 ਨਵੰਬਰ ਨੂੰ ਸਰਬੱਤ ਖਾਲਸਾ ਸਮਾਗਮ ਜਿਹੜਾ ਸੱਦਿਆ ਗਿਆ ਵਾ ਉਸ ਤੋਂ ਪਹਿਲਾਂ ਹੋਰ ਕੀ ਡਿਵੈਲਪਮੈਂਟਸ ਹੁੰਦੀਆਂ ਵਾ। ਤੁਹਾਨੂੰ ਪਤਾ ਹੀ ਆ ਕਿ ਜਿਹੜੇ ਕੋਟਕਪੂਰੇ ਜਿਹੜੀ ਫਾਇਰਿੰਗ ਹੋਈ ਸੀ ਉਹਦੇ 'ਚ ਜਿਹੜੇ ਜਿਹਦੇ 'ਚ ਦੋ ਸੱਜਣ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਸੀ ਜਿਹੜੇ ਰੋਸ ਮੁਜ਼ਾਹਰਾ ਕਰ ਰਹੇ ਸਨ ਉਹਦੇ ਉੱਪਰ ਪਹਿਲਾਂ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਲੋਕਾਂ ਦਾ ਦਬਾਅ ਬਣਿਆ ਰੋਸ ਮੁਜ਼ਾਹਰੇ ਵੱਧ ਗਏ ਅਤੇ ਫਿਰ ਉਹਨਾਂ ਨੇ ਪੁਲਿਸ ਕਰਮਚਾਰੀਆਂ ਦੇ ਖਿਲਾਫ਼ FIR ਕੇਸ ਜਿਹੜਾ ਵਾ ਦਰਜ ਕਰਨ ਦੇ ਹੁਕਮ ਦਿੱਤੇ ਆ। ਹਾਲੀ ਵੀ ਉਹ ਤਫਤੀਸ਼ ਸ਼ੁਰੂ ਤਾਂ ਨਹੀਂ ਹੋਈ ਪਰ ਮੇਰਾ ਖਿਆਲ ਆ ਉਹਦੇ 'ਤੇ ਵੀ ਬਹੁਤ ਕੁਝ ਡਿਪੈਂਡ ਕਰਦਾ ਵੀ ਉਹਦੇ 'ਚੋਂ ਕੀ ਨਿਕਲ ਕੇ ਆਉਂਦਾ ਵਾ। ਸੋ ਅਗਲੇ ਕੁਝ ਦਿਨ ਜਿਹੜੇ ਆ ਇਹ ਮੇਰੇ ਖਿਆਲ ਕੌਮ ਵਾਸਤੇ, ਪੰਥ ਵਾਸਤੇ, ਪੰਜਾਬ ਵਾਸਤੇ, ਬਾਹਰ ਵਾਸਤੇ, ਸਿੱਖਾਂ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੋਣਗੇ ਸਾਰੇ ਪੰਜਾਬੀਆਂ ਵਾਸਤੇ। ਸੋ ਮੈਂ ਚਾਹੂੰਗਾ ਕਿ ਕੁਝ ਜੇ ਕੋਈ ਗੈਰ ਸਿੱਖ ਜਿਹੜੇ ਨੌਨ ਸਿੱਖਸ ਜਿਹੜੇ ਆ ਬਾਹਰ ਵਾਸਤੇ ਪੰਜਾਬੀ ਜਿਹੜੇ ਆ ਉਹ ਵੀ ਇਹਦੇ 'ਚ ਆਪਣੇ ਵਿਚਾਰ ਦੱਸ ਸਕਣ ਕਿਉਂਕਿ ਸਾਰਾ ਹੀ ਪੰਜਾਬ ਇਫੈਕਟ ਹੋ ਰਿਹਾ ਇਹਦੇ ਵਿੱਚ ਅਤੇ ਉਹ ਵੀ ਇੱਕ ਬਹੁਤ ਚੰਗੀ ਗੱਲ ਹੋਊਗੀ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ, ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਫਤਿਹ ਜੀ, ਕੌਣ ਬੋਲ ਰਹੇ ਭਾਈ ਸਾਹਿਬ? ਮੈਂ ਵੀਰ ਜੀ ਰੇਸ਼ਮ ਸਿੰਘ ਇੰਡੀਆਨਾ ਤੋਂ ਬੋਲ ਰਿਹਾ ਜੀ। ਹਾਂਜੀ ਰੇਸ਼ਮ ਸਿੰਘ ਜੀ। ਹਾਂਜੀ ਅਕਤੰਬਰ ਵੀਰ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਕਿਉਂਕਿ ਪੰਜ ਪਿਆਰਿਆਂ ਦਾ ਕਨਸੈਪਟ ਗੁਰੂ ਸਾਹਿਬ ਜੀ ਦੇ ਵੇਲੇ ਤੋਂ ਹੀ ਆ ਜੀ, ਇਹ ਸਾਰੇ ਜਾਣਦੇ ਨੇ ਜੀ, ਤੇ ਜਿਹੜੇ ਇਹ ਤਖਤਾਂ ਦੇ ਆਪਣੇ ਆਪ ਨੂੰ ਜਥੇਦਾਰ ਖਵਾਉਂਦੇ ਨੇ ਇਹ ਕਦੀ ਕਨਸੈਪਟ ਹੈ ਹੀ ਨਹੀਂ ਸੀ ਸਾਡਾ, ਪਰ ਇੱਕ ਜਿਹੜੇ ਜਿਹੜਾ ਵੀ ਜਥਾ ਤਖਤਾਂ ਦੀ ਜਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਿਆ ਕਰਦਾ ਸੀ ਉਸਦੇ ਜਥੇ ਦੇ ਮੁਖੀ ਨੂੰ ਜਥੇਦਾਰ ਆਖਿਆ ਜਾਂਦਾ ਸੀ। ਸੋ ਟੈਕਨੀਕਲੀ ਇਹ ਲੋਕ ਜਥੇਦਾਰ ਨਹੀਂ। ਦੂਜੀ ਗੱਲ, ਇਹਨਾਂ ਨੂੰ ਇੱਕ ਗੱਲ ਪੁੱਛੀ ਜਾਵੇ ਵੀ ਜੇਕਰ ਇਹ ਜੋ ਤਖਤਾਂ ਦੇ ਉੱਤੇ ਖੜ ਕੇ ਵੀ ਅਰਦਾਸਾਂ ਕਰਦੇ ਨੇ ਗੁਰੂ ਸਾਹਿਬ ਜੀ ਤੋਂ ਬਾਅਦ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਪਹਿਲਾ ਨਾਮ ਪੰਜ ਪਿਆਰਿਆਂ ਦਾ ਆਉਂਦਾ, ਈਵਨ ਕਿ ਸਾਹਿਬਜ਼ਾਦਿਆਂ ਤੋਂ ਪਹਿਲਾਂ ਵੀ ਪੰਜ ਪਿਆਰਿਆਂ ਦਾ ਨਾਮ ਆਉਂਦਾ, ਤੇ ਜਦੋਂ ਇਹ ਤਖਤਾਂ ਤੇ ਖੜ ਕੇ ਅਰਦਾਸ ਵੀ ਕਰਦੇ ਨੇ ਤੇ ਉਸ ਪੰਜ ਪਿਆਰਿਆਂ ਦੀ ਗੱਲ ਕੀਤੀ ਜਾਂਦੀ ਹੈ ਜੀ, ਜਿਹਨਾਂ ਨੂੰ ਕੌਮ ਦੇ ਵਿੱਚ ਸਭ ਤੋਂ ਉੱਚਾ ਰੁਤਬਾ ਹਾਸਲ ਹੈ, ਤੇ ਉਹਨਾਂ ਪੰਜ ਪਿਆਰਿਆਂ ਦਾ ਹੁਕਮ ਨਹੀਂ ਇਹ ਲੋਕ ਮੰਨਦੇ, ਇਹ ਪੰਜ ਪਿਆਰਿਆਂ ਨੂੰ ਚੈਲੰਜ ਕਰ ਰਹੇ ਨੇ, ਇਹ ਪੰਜ ਪਿਆਰਿਆਂ ਨੂੰ ਚੈਲੰਜ ਨਹੀਂ ਕਰ ਰਹੇ, ਇਹ ਲੋਕ ਗੁਰੂ ਸਾਹਿਬ ਜੀ ਨੂੰ ਚੈਲੰਜ ਕਰ ਰਹੇ ਨੇ ਕਿਉਂਕਿ ਇਹਨਾਂ ਦਾ ਅਹੁਦਾ ਕਿਤੇ ਨਹੀਂ ਗੁਰੂ ਸਾਹਿਬ ਜੀ ਨੇ ਦਰਜ ਕੀਤਾ, ਪਰ ਪੰਜ ਪਿਆਰਿਆਂ ਨੂੰ ਗੁਰੂ ਸਾਹਿਬ ਜੀ ਖੁਦ ਮਾਤਾ ਦੇ ਕੇ ਗਏ ਨੇ। ਮੈਂ ਇਹੀ ਕਹਿਣੀ ਚਾਹਾਂਗਾ ਕਿ ਕਿਸੇ ਵੀ ਤਖਤਾਂ ਦੇ ਅਰਦਾਸ ਹੁੰਦੀ ਹੋਵੇ, ਚਾਹੇ ਮੱਕੜ ਵੀ ਖੁਦ ਵੀ ਅਰਦਾਸ ਕਰਦਾ ਹੋਵੇ, ਸਾਰੇ ਦੁਨੀਆਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਉੱਥੇ ਕੇਵਲ ਪੰਜ ਪਿਆਰਿਆਂ ਦਾ ਨਾਮ ਆਉਂਦਾ, ਇਹਨਾਂ ਦਾ ਤਖਤਾਂ ਦੇ ਜਥੇਦਾਰਾਂ ਦਾ ਕੋਈ ਨਾਮ ਨਹੀਂ ਆਉਂਦਾ, ਮੱਕੜ ਦਾ ਕਿਸੇ ਦਾ ਨਾਮ ਨਹੀਂ ਆਉਂਦਾ, ਕਿਸੇ ਹੋਰ ਦਾ ਨਾਮ ਨਹੀਂ ਆਉਂਦਾ। ਇਹ ਲੋਕ ਪੰਥ ਦੇ ਗੁਨਾਹਗਾਰ ਨੇ ਤੇ ਇਹਨਾਂ ਨੂੰ ਪੰਥ ਵੱਲੋਂ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਹਨਾਂ ਨੂੰ ਪੰਜ ਪਿਆਰਿਆਂ ਦਾ ਹੁਕਮ ਹਰ ਹੀਲੇ ਮੰਨਣਾ ਚਾਹੀਦਾ। ਮਿਹਰਬਾਨੀ ਰੇਸ਼ਮ ਸਿੰਘ ਜੀ, ਇਨਫੈਕਟ ਬਿਲਕੁਲ ਸਹੀ ਗੱਲ ਕਹੀ ਤੁਸੀਂ ਵੀ ਜਿਹੜੇ ਪੰਜ ਪਿਆਰਿਆਂ ਦਾ ਕੰਸੈਪਟ ਆ, ਜਿਹੜੇ ਪੰਜ ਪਿਆਰੇ ਆ ਉਹ ਇਨਫੈਕਟ ਗੁਰੂ ਦਾ ਰੂਪ ਤਾਂ ਹੈ ਹੀ ਹੈ, ਉਹਦੇ ਨਾਲ ਨਾਲ ਲੋਕ ਸ਼ਕਤੀ ਵੀ ਆ, ਲੋਕਾਂ ਦੀ ਪਾਵਰ ਨੂੰ ਰਿਪ੍ਰਜੈਂਟ ਕਰਦੇ ਆ। ਸੋ ਇਸ ਚੀਜ਼ ਨੂੰ ਸਾਨੂੰ ਪਛਾਣ ਦੀ ਲੋੜ ਹੈ। ਮੈਨੂੰ ਹੁਣ ਇੱਕੋ ਹੀ ਡਰ ਆ ਥੋੜ੍ਹਾ ਜਿਹਾ ਅਗਲੇ ਕੁਝ ਦਿਨਾਂ ਦੇ ਵਿੱਚ ਕਿ ਅਸੀਂ ਇੱਕ ਇੱਕ ਇੰਸਟੀਟਿਊਸ਼ਨ ਜਿਹੜਾ ਵਾ ਉਹਨੂੰ ਢਾਲ ਲਾ ਰਹੇ ਹਾਂ, ਬਰਬਾਦ ਕਰ ਰਹੇ ਹਾਂ, ਉਹਨੂੰ ਨੁਕਸਾਨ ਪਹੁੰਚਾ ਰਹੇ ਹਾਂ। ਤਖ਼ਤ ਔਰ ਅਕਾਲ ਤਖ਼ਤ ਔਰ ਬਾਕੀ ਜਿਹੜੇ ਤਖ਼ਤ ਹੈਗੇ ਆ ਉਹਨਾਂ ਦੀ ਕਿੰਨੀ ਭੂਮਿਕਾ ਵਾ, ਪਰ ਅਸੀਂ ਜਿਸ ਤਰੀਕੇ ਨਾਲ ਇਹ ਭੂਮਿਕਾ ਨੂੰ ਨਿਭਾਇਆ ਵਾ ਦੇਖ ਲਓ ਅੱਜ ਕੀ ਹਾਲਤ ਬਣ ਗਈ ਹੈ। ਸੋ ਮੈਨੂੰ ਹੁਣ ਡਰ ਆ ਵੀ ਕਿਵੇਂ ਪੰਜ ਪਿਆਰਾਂ ਦੀ ਜਿਹੜੀ ਇਸ ਵੇਲੇ ਜਿਹੜੀ ਇੰਸਟੀਟਿਊਸ਼ਨ ਆ ਕਿਤੇ ਅਗਲੇ ਕੁਝ ਦਿਨਾਂ ਦੇ ਵਿੱਚ ਕੁਝ ਸੰਸਥਾਵਾਂ ਵੱਲੋਂ ਉਹਨਾਂ ਨੂੰ ਢਾ ਲਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਵੀ ਇਹਨਾਂ ਪੰਜ ਪਿਆਰਿਆਂ ਦੇ ਹੁਕਮਾਂ ਨੂੰ ਨਕਾਰਨ ਵਾਸਤੇ ਅਸੀਂ ਹੋਰ ਪੰਜ ਬੰਦੇ ਖੜ੍ਹੇ ਕਰਦੇ ਕਹੋ ਜੀ ਇਹ ਵੀ ਪੰਜ ਪਿਆਰੇ ਆ। ਸੋ ਇਹ ਮੈਨੂੰ ਡਰ ਆ ਕਿਤੇ ਇਹੋ ਜਿਹੀ ਗੱਲ ਜਿਹੜੀ ਹੈ ਸ਼ੁਰੂ ਨਾ ਹੋ ਜਾਵੇ ਕਿਉਂਕਿ ਅਸੀਂ ਇੱਕ ਇੱਕ ਕਰਕੇ ਇੰਸਟੀਟਿਊਸ਼ਨ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਪਾਂ ਨੂੰ ਇਹੋ ਜਿਹੇ ਚੀਜ਼ ਤੋਂ ਵੀ ਮੇਰੇ ਖਿਆਲ ਥੋੜ੍ਹਾ ਜਿਹਾ ਸੁਚੇਤ ਰਹਿਣਾ ਪਊਗਾ।
ਇਹ ਮੈਂ ਆਪਣੇ ਵਿਚਾਰ ਵਿਚਾਰਦਾ ਕਰਦੇ ਕਰਦੇ ਮੇਰੇ ਮਨ ਦੇ ਵਿੱਚ ਇਹ ਗੱਲ ਆਈ, ਮੈਂ ਤੁਹਾਡੇ ਨਾਲ ਸੋਚਿਆ ਵੀ ਇਹਨੂੰ ਮੈਂ ਸਾਂਝਾ ਜ਼ਰੂਰ ਕਰਾਂ। ਦੇਖਦੇ ਹਾਂ ਸਾਡੇ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ ਆ, ਉਸ ਤੋਂ ਬਾਅਦ ਫਿਰ ਮੈਨੂੰ ਪਤਾ ਵਾ ਬਹੁਤ ਸਾਰੇ ਕਾਲਰ ਇਸ ਵੇਲੇ ਵੇਟ ਕਰ ਰਹੇ ਆ, ਹੋਲਡ ਕਰ ਰਹੇ ਆ, ਪਰ ਮੈਂ ਇੱਕ ਹੋਰ ਕਾਲ ਲੈ ਕੇ ਫਿਰ ਪ੍ਰੋਗਰਾਮ ਦੀ ਮੈਨੂੰ ਸਮਾਪਤੀ ਕਰਨੀ ਪਊਗੀ। ਜਿਹੜੇ ਸੱਜਣਾਂ ਦੀ ਕਾਲ ਨਹੀਂ ਲੈ ਸਕੂੰਗਾ ਉਹਨਾਂ ਤੋਂ ਮੈਂ ਮੁਆਫੀ ਦਾ ਯਾਚਕ ਆ। ਦੇਖਦੇ ਹਾਂ ਅਗਲੇ ਸੱਜਣ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੌਣ ਬੋਲ ਰਹੇ? ਜੀ ਮੈਂ ਦਲਵੀਰ ਬੋਲਦਾ, ਬ੍ਰੈਂਪਟਨ ਕੈਨੇਡਾ ਤੋਂ ਬੋਲਦਾ ਜੀ। ਹਾਂਜੀ ਦਲਵੀਰ ਜੀ, ਆਪਣੇ ਕੋਲ ਸਮਾਂ ਸਿਰਫ 20 ਸੈਕਿੰਡ ਆ। ਹਾਂਜੀ, ਉਹ ਅਸਲ ਚ ਇੱਦਾਂ ਅੱਗੇ ਇੱਕ ਦਿਨ ਵੀ ਕਾਲ ਕੀਤੀ ਸੀ, ਉਦਣ ਵੀ ਮੈਨੂੰ ਮਸੀ ਕਾਲ ਲੱਗੀ ਸੀ ਤੇ ਟਾਈਮ ਨਹੀਂ ਮਿਲਿਆ, ਗੱਲ ਵਿੱਚੇ ਰਹਿ ਗਈ ਸੀਗੀ। ਨਹੀਂ ਕਾਲ ਪ੍ਰੋਗਰਾਮ ਦੇ ਸ਼ੁਰੂ ਚ ਕਾਲ ਕਰਿਆ ਕਰੋ। ਖੈਰ ਆਪਾਂ ਇਹ ਵੀ ਸਮਾਂ ਨਾ ਖਰਾਬ ਕਰੀਏ। ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ? ਮੈਂ ਐਕਚੁਅਲੀ ਟਰਾਈ ਅੱਧੇ ਘੰਟੇ ਤੋਂ ਜ਼ਿਆਦਾ ਟਾਈਮ ਦੀ ਕਰ ਰਿਹਾ ਜੀ ਲਗਾਤਾਰ ਦੋ ਫੋਨਾਂ ਮੈਂ ਫੋਨ ਨੰਬਰ ਤੁਹਾਡਾ ਨੋਟ ਕਰਕੇ ਅਗਲੀ ਵਾਰੀ ਅਸੀਂ ਤੁਹਾਨੂੰ ਕਾਲ ਕਰਾਂਗੇ। ਇਹ ਮੇਰਾ ਵਾਅਦਾ ਤੁਹਾਨੂੰ। ਹਾਂਜੀ ਗੱਲ ਤੇ ਇਸ ਮਸਲੇ ਤੇ ਕਰਨੀ
ਵਧੀਆ ਜ਼ਿੰਦਗੀ ਜੀਨੇ ਆ, ਮੈਂ ਪ੍ਰਾਊਡ ਕਰਨਾ ਕਿ ਮੈਂ ਕੈਨੇਡੀਅਨ ਸਿੱਖ ਹਾਂ ਜੀ। ਹਾਲਾਂਕਿ ਮੈਂ ਇੰਡੀਆ ਵਿੱਚ ਜਨਮਿਆ ਸੀ ਪਰ ਬਹੁਤ ਸਾਰੇ ਰੋਸ ਨੇ, ਜਦੋਂ ਸਾਡੀ ਸੁਣਵਾਈ ਨਹੀਂ ਹੁੰਦੀ, ਅਸੀਂ ਕੁਰਬਾਨੀਆਂ ਕਿੰਨੀਆਂ ਕੀਤੀਆਂ ਸੀ। ਹੁਣ ਵੀ ਅਸਲ 'ਚ ਮੁੱਦਾ ਇਹ ਆ ਕਿ ਧਰਮ ਨੂੰ ਰਾਜਨੀਤੀ 'ਤੇ ਜਦੋਂ ਯੂਜ ਕਰਨਾ ਸ਼ੁਰੂ ਕਰਤਾ ਉੱਥੋਂ ਸਾਰੀ ਪ੍ਰੋਬਲਮ ਕ੍ਰੀਏਟ ਸ਼ੁਰੂ ਹੋਈ ਹੈ। ਜਦੋਂ ਜਿਹੜਾ ਧਰਮ ਹੈ ਉਹਨੂੰ ਰਾਜਨੀਤੀ ਇਸਤੇਮਾਲ ਕਰਨ ਲੱਗ ਪਏ, ਬਿਲਕੁਲ ਸਹੀ ਗੱਲ ਆ। ਕੁਝ ਹੋਰ ਵੀ ਗੱਲ ਕਰਨੀ ਆ ਭਾਈ ਸਾਹਿਬ? ਹਾਂਜੀ, ਉਹ ਗੱਲ ਕਰਨੀ ਹੈ ਵੀ ਪੰਜਾਂ ਪਿਆਰਾਂ 'ਚੋਂ ਫੈਸਲਾ ਸਹੀ ਲਿਆ। ਮੈਂ ਮੱਕੜ ਸਾਹਿਬ ਦਾ ਬਿਆਨ ਸੁਣਦਾ ਸੀ ਵੀ ਹਫੜਾ ਦਫੜੀ ਫੈਸਲਾ ਆ, ਮੈਨੂੰ ਮੈਂ ਗੱਲ ਕਰੂੰਗਾ। ਮੇਰਾ ਖਿਆਲ ਵੀ ਅੰਦਰ ਦੀ ਟੇਬਲ ਉਹ ਡੀਲ ਕਰਨ ਦੀ ਕੋਸ਼ਿਸ਼ ਕਰਨਗੇ, ਪਰ ਜੇ ਪੰਜ ਪਿਆਰ ਬਿਲਕੁਲ ਸਹੀ ਨਿਰਪੱਖ ਹੋਣਗੇ ਤਾਂ ਜ਼ਰੂਰ ਕੋਈ ਨਾ ਕੋਈ ਫੈਸਲਾ। ਪੰਜ ਪਿਆਰਿਆਂ ਦਾ ਬਹੁਤ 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 ਧੰਨਵਾਦ ਭਾਈ ਸਾਹਿਬ, ਸਮਾਂ ਖਤਮ ਹੋ ਗਿਆ ਵਾ। ਪੰਜ ਪਿਆਰਾਂ ਦਾ ਫੈਸਲਾ ਤੁਸੀਂ ਕਿਹਾ ਵਾ, ਸਹੀ ਆ, ਕਰੀਬ ਕਰੀਬ ਇਹੋ ਹੀ ਸੈਂਟੀਮੈਂਟ ਸਾਰੇ ਪਾਸਿਓਂ ਆਇਆ ਵਾ। ਹੁਣ ਸਮਾਂ ਖਤਮ ਹੋ ਰਿਹਾ, ਮੈਨੂੰ ਦਿਓ ਇਜਾਜ਼ਤ। ਕੱਲ੍ਹ ਆਪਾਂ ਗੱਲ ਕਰਾਂਗੇ ਕੁਝ ਸੰਸਥਾਵਾਂ ਵੱਲੋਂ ਲੋਕ ਕਮਿਸ਼ਨ, ਪੀਪਲਸ ਕਮਿਸ਼ਨ ਬਣਾਉਣ ਦੇ ਫੈਸਲੇ ਬਾਰੇ। ਇਹ ਐਲਾਨ ਸਿੱਖ ਪ੍ਰਚਾਰਕਾਂ ਪੰਥਪ੍ਰੀਤ ਸਿੰਘ, ਰਣਜੀਤ ਸਿੰਘ ਢੱਡਰੀਆਂਵਾਲਾ ਅਤੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਪਰ ਹੋਈਆਂ ਜਿਹੜੀਆਂ ਗ੍ਰਿਫਤਾਰੀਆਂ ਵਾ ਉਹਦੇ ਵਾਸਤੇ ਕੀਤਾ। ਉਹਨਾਂ ਪੁਲਿਸ ਕਾਰਵਾਈ ਨੂੰ ਰੱਦ ਕਰਨ ਦਾ ਐਲਾਨ ਕੀਤਾ। ਪੀਪਲਸ ਕਮਿਸ਼ਨ ਉਹਨਾਂ ਕਿਹਾ ਵਾ ਵੀ ਇਹ ਚੀਜ਼ ਜਿਹੜੀ ਹੈ ਇਹਦੀ ਜਾਂਚ ਕਰਨਗੇ, ਘੋਖ ਕਰਨਗੇ। ਕੀ ਅਜਿਹਾ ਕਮਿਸ਼ਨ, ਪੀਪਲਸ ਕਮਿਸ਼ਨ ਮੌਜੂਦਾ ਸੰਕਟ ਦਾ ਹੱਲ ਹੈ? ਇਹ ਮਸਲਾ ਆਪਾਂ ਕੱਲ੍ਹ ਵਿਚਾਰਾਂਗੇ। ਸੋ ਅੱਜ ਇੰਨਾ ਹੀ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।